वाहिगुरु जी का खालसा, वाहिगुरु जी की फतेह। तुसीं वेख रहे हो पॉलिटिक्स पंजाब, स्काई 774। मैं तुहाडा होस्ट जगजीत सिंह, प्रोग्राम करंट अफेयर्स से लैके हाजिर हाँ। प्रोग्राम करंट अफेयर्स दे विच कीतियां हुई गल्लां बातां दे नाल अदारा पॉलिटिक्स पंजाब दा सहमत होना जां ना सहमत होना जरूरी नहीं हैगा। असीं किसी भी तरह की वायलेंस नूं ना तो प्रमोट करते हैं ना ही प्रवोक करते हैं। तत्थां दे आधार दे उपर खबरां जिहड़ियां हर रोज़ तुहाडे तक लैके हाजिर होंदे आ। पिछले कई दिनों तो प्रोग्राम दे विच गैर हाजिरी जिहड़ी आ उह रही, उहदे लई माफ़ी भी चाहते हैं। तुहाडे बहुत सारे मैसेजेस कॉल जिहड़ियां उह आईआं, ट्रैवल करते सीगे। अज असीं स्विट्जरलैंड दे ज्यूरिच शहर दे विच हैगे आ, इत्थों तुहाडे नाल प्रोग्राम जिहड़ा लाइव करते पए आ। इंटरनैट दीआं समस्यावां जिहड़ियां कई थावां दे उपर आईआं, कई दफ़ा सोचिया कि प्रोग्राम जिहड़ा उह कीता जाए, क्योंकि काफ़ी अहम मुद्दे जिहड़े आ इस वेले सिख संघर्ष नूं पंजाब नूं लै के चलते पे आ, जिहदे नाल अपडेट करना जिहड़ा उह बहुत जरूरी है। जे अज असीं पहली गल करिए ते पंजाब दी आज़ादी दी मुहिम, खालिस्तान रिफरेंडम दी मुहिम दुनिया भर दे विच चलदी पई है। पिछले समय दे विच सिख फॉर जस्टिस दे जनरल कौंसल वकील गुरपतवंत सिंह पन्नू होरां नूं कतल करन दी साजिश जिहड़ी आ उह नाकामयाब की गई FBI वल्लों, और लगातार अमरीका दी FBI होवे, चाहे अमरीका दा स्टेट डिपार्टमेंट होवे, चाहे अमरीका दी डिपार्टमेंट ऑफ जस्टिस होवे, इंडिया नू इह सवाल करदी पई है कि उहनां लोकां दी अकाउंटेबिलिटी जिहड़ी आ मस्ट होनी चाहीदी है जिहड़े लोक वकील गुरपतवंत सिंह पन्नू होरां नू कतल करन दे विच शामिल सीगे। निखिल गुप्ता इस समय प्राग दी जेल दे विच, एक्सट्रैडिशन दा मामला कॉन्स्टिट्यूशनल कोर्ट दे विच इस समय पेंडिंग है। कॉन्स्टिट्यूशनल कोर्ट दे जवाब का इंतजार किया जा रहा है। उस तो बाद निखिल गुप्ता की एक्सट्रैडिशन जी है वो अमरीका दे विच होएगी, तो अमरीका की न्यूयॉर्क की कोर्ट दे विच निखिल गुप्ता की जी अगली कार्रवाई जी उस केस दे विच होएगी। सो जो रीसेंटली असी देखते हैं तो US डिपार्टमेंट डिपार्टमेंट ऑफ स्टेट हैगी है, उन्होंने वालों एक नुमाइंदा जरा जो कि भारत के अंबैसडर एनवाय रह चुके हैं, मिस्टर रिचर्ड वर्मा, वो इस समय भारत के दौरे के उपर, जिथे कि 200 बिलियन डॉलर की डील जी की जानी सी, और उस 200 बिलियन डॉलर की डील में जड़ा वो पिछे रख के ते भारत के इस दौरे के रिचर्ड वर्मा वालों वकील गुरपतवंत सिंह पन्नू होर के मामले के असैसीनेशन का जो मामला वो पहले आधार के उपर चुकया गया। एक बार फिर अमरीका ने अपना स्टैंड जिहड़ा उह स्पष्ट किया, उन्होंने कहा कि जिहड़ी वकील गुरपतवंत सिंह पन्नू होरां दे मामले दे विच एक हाई लैवल की कमेटी बनाई सी, जिन्हें हुण तक अमरीका नूं कोई भी जवाब नहीं दिता, कि ईवन के भारत दे जिहड़ा अंदरूनी महकमा हैगा उन्हां दे कोल भी कोई जवाब नहीं हैगा। सो उन्होंने कहा कि पहला मस्ट है कि अकाउंटेबिलिटी जिहड़ी आ उन्हां लोकां दी कीती जाए जिन्हां ने वकील गुरपतवंत सिंह पन्नू होरां नूं कतल करन दी साजिश जिहड़ी आ उह घड़ी सी। सो रिचर्ड वर्मा होरां ने ANI जिहड़ी एक न्यूज़ एजेंसी हैगी आ उन्हां दे नाल, उन्हां दी एक जर्नलिस्ट हैगी आ, पॉडकास्ट के उपर प्रोग्राम किया जिस छोटा जहा जो एक वीडियो क्लिप है जिदे अमरीका ने बिल्कुल अपना स्टैंड जो स्पष्ट किया कि अमरीका की धरती के उपर फ्रीडम ऑफ स्पीच तो फ्रीडम ऑफ एक्सप्रैशन हैगी है। जो उन्होंने पूछा कि भारत के वकील गुरपतवंत सिंह पन्नू होर डेजिग्नेट टैरिस्ट जो लानिया हो, भारत की सरकार ने 2019-2020 वकील गुरपतवंत सिंह पन्नू होर डिजिग्नेट टैरिस्ट जरा वो एलानिया। सो उस तो बाद उन्होंने कहा जी के कि जिस शख्स न भारत ने डिजिग्नेट टैरिस्ट एलानिया वो अमरीका दे विच घूम फिर सकता, उसकी अमरीका दे विच अकाउंटेबिलिटी है या नहीं है। सो उसके उपर यह वीडियो मैसेज सुनते हैं, फिर उसके उपर असी गलबात करते हैं। टैक टीम नूं बेनती है जी जे वीडियो तुहाडे कोल रेडी है तो वह चला दिओ, तो फिर असी इस दे उपर गलबात जिहड़ी है अगे करदे हां जी। You've been reading Indian media. I mean, you can, it's quite apparent for everybody to see that Indians find it very difficult to fathom as to why Gurpatwant Singh, a person who's been designated as a terrorist in India, why is he allowed to still function and conduct his activities, which are clearly secessionist, encouraging secessionists in India? Yeah, I'm not going to get into specific cases, mm-hmm. but I just kind of go back to what I said about, okay. you know,
we have to operate within the law, and we do. And when people cross that line, they will be held accountable. So do you think that you've been reading Indian media? I mean, you can, it's quite apparent for everybody to see that Indians find it very difficult to fathom as to why Gurpatwant Singh, a person who's been designated as a terrorist in India, why is he allowed to still function and conduct his activities, which are clearly secessionist, encouraging secessionists in India? Yeah. I'm not going to get into specific cases, mm-hmm. but I just kind of go back to what I said about, okay. you know, we have to operate within the law, and we do. And when people cross that line, they will be held accountable. So do you think that you've been... So, ਇਹ ਗੱਲ ਬਿਲਕੁਲ ਸਪਸ਼ਟ ਅਮਰੀਕਾ ਦੇ ਕਾਨੂੰਨ ਦੇ ਮੁਤਾਬਕ ਕੀਤੀ ਗਈ ਹੈ ਕਿ ਜਿਹੜੀ ਖਾਲਿਸਤਾਨ ਰੈਫਰੈਂਡਮ ਦੀ ਕੈਂਪੇਨ ਅਮਰੀਕਾ ਤੋਂ ਰਨ ਹੋ ਰਹੀ ਹੈ, ਸੈਸ਼ਨਿਸਟ ਕੰਪੇਨ ਜਿਹੜੀ ਹੈ ਅਮਰੀਕਾ ਤੋਂ ਚੱਲ ਰਹੀ ਹੈ, ਉਹ ਵਿਦ ਇਨ ਲਾਅ ਚੱਲ ਰਹੀ ਹੈ। ਯੂਨਾਈਟਿਡ ਨੇਸ਼ਨਸ ਦੇ ਕਾਨੂੰਨ ਇਸ ਗੱਲ ਦੀ ਲੋਕਾਂ ਨੂੰ ਇਜਾਜ਼ਤ ਦਿੰਦੇ ਆ, ਅਮਰੀਕਾ ਦਾ ਕਾਨੂੰਨ ਇਸ ਗੱਲ ਦੀ ਇਜਾਜ਼ਤ ਦਿੰਦਾ ਕਿ ਲੋਕਾਂ ਦੇ ਕੋਲ ਫਰੀਡਮ ਆਫ ਸਪੀਚ ਹੈ, ਫਰੀਡਮ ਆਫ ਐਕਸਪ੍ਰੈਸ਼ਨ ਹੈ, ਉਹ ਜਦੋਂ ਤੱਕ ਉਸ ਲਾਈਨ ਨੂੰ ਕ੍ਰੋਸ ਨਹੀਂ ਕਰਦੇ ਤੇ ਉਹਨਾਂ ਦੀ ਅਕਾਊਂਟੇਬਿਲਿਟੀ ਜਿਹੜੀ ਆ ਉਹ ਨਹੀਂ ਹੁੰਦੀ ਹੈ। ਅਸੀਂ ਪਿਛਲੇ ਦਿਨਾਂ ਦੇ ਵਿੱਚ ਦੇਖਦੇ ਹਾਂ ਕਿ ਜਦੋਂ 28 ਜਨਵਰੀ ਨੂੰ ਖਾਲਿਸਤਾਨ ਰੈਫਰੈਂਡਮ ਦੀਆਂ ਵੋਟਾਂ ਜਿਹੜੀਆਂ ਸੈਨ ਫਰਾਂਸਿਸਕੋ ਦੇ ਵਿੱਚ ਹੁੰਦੀਆਂ, ਉਸ ਤੋਂ ਕੁਛ ਦਿਨ ਪਹਿਲਾਂ FBI ਵੱਲੋਂ ਇੱਕ ਆਡੀਓ ਕਲਿੱਪ ਜਿਹੜੀ ਪੰਜਾਬੀ ਦੇ ਵਿੱਚ ਰਿਲੀਜ਼ ਕੀਤੀ ਜਾਂਦੀ ਹੈ, ਜਿਹਦੇ ਵਿੱਚ ਅਮਰੀਕਾ ਦੇ ਵਿੱਚ ਵੱਸਦੇ ਪੰਜਾਬੀਆਂ ਨੂੰ, ਸਿੱਖਾਂ ਨੂੰ ਇਹ ਸੁਨੇਹਾ ਦਿੱਤਾ ਗਿਆ ਕਿ ਜੇ ਤੁਹਾਡੇ ਵੱਲ ਜਾਂ ਤੁਹਾਡੀ ਫਰੀਡਮ ਆਫ ਸਪੀਚ, ਤੁਹਾਡੀ ਫਰੀਡਮ ਆਫ ਐਕਸਪ੍ਰੈਸ਼ਨ ਵੱਲ ਕੋਈ ਵੀ ਦੇਖਦਾ ਜਾਂ ਤੁਹਾਨੂੰ ਕੋਈ ਧਮਕਾਉਂਦਾ ਤਾਂ ਤੁਸੀਂ ਅਮਰੀਕਾ ਦੀ FBI ਦੇ ਕੋਲ ਆਪਣੀ ਕੰਪਲੇਂਟ ਜਿਹੜੀ ਆ ਉਹ ਕਰਵਾ ਸਕਦੇ ਹੋ। ਸੋ ਇਹ ਗੱਲ ਬਿਲਕੁਲ ਉਹਨਾਂ ਨੇ ਸਪਸ਼ਟ ਕਰ ਦਿੱਤੀ ਹੈ। ਉਹਨਾਂ ਨੇ ਕਿਹਾ ਜੀ ਕਿ ਪੰਨੂ ਅਤੇ ਉਸਦੇ ਸਾਥੀ ਜਿਹੜੇ ਆ, ਪੰਨੂ ਐਂਡ ਐਸੋਸੀਏਟਸ ਵਿਲ ਬੀ ਅਲਾਊਡ ਕੈਂਪੇਨ ਫਾਰ ਖਾਲਿਸਤਾਨ ਰੈਫਰੈਂਡਮ ਫੋਲੋਇੰਗ ਫਰੀ ਸਪੀਚ ਲਾ। ਜਿਹੜਾ ਅਮਰੀਕਾ ਦਾ ਬੋਲਣ ਦੀ ਆਜ਼ਾਦੀ ਦਾ ਕਾਨੂੰਨ ਹੈ, ਉਸ ਦੇ ਮੁਤਾਬਕ ਗੁਰਪਤਵੰਤ ਸਿੰਘ ਪੰਨੂ ਅਤੇ ਉਸਦੇ ਸਾਥੀ ਜਿਹੜੇ ਕਿ ਸੈਸ਼ਨਿਸਟ ਕੰਪੇਨ ਇਸ ਵੇਲੇ ਰਨ ਕਰਦੇ ਪਏ ਆ, ਉਹਨਾਂ ਦੇ ਕੋਲ ਇਹ ਅਧਿਕਾਰ ਹੈ। ਔਰ ਜਦੋਂ ਤੱਕ ਉਹ ਵਿਦ ਇਨ ਲਾਅ ਜਿਹੜੀ ਕਾਨੂੰਨ ਦੀ ਉਲੰਘਣਾ ਨਹੀਂ ਕਰਦੇ, ਕਾਨੂੰਨ ਦੀ ਉਸ ਲਾਈਨ ਨੂੰ ਕ੍ਰੋਸ ਨਹੀਂ ਕਰਦੇ, ਤੇ ਉਹਨਾਂ ਦੀ ਅਕਾਊਂਟੇਬਿਲਿਟੀ ਜਿਹੜੀ ਆ ਉਹ ਬਿਲਕੁਲ ਨਹੀਂ ਬਣਦੀ। ਵਰਮਾ ਨੇ ਅੱਗੇ ਕਿਹਾ ਜੀ ਕਿ ਜਿਹੜਾ ਮਰਡਰ ਫੋਰ ਹਾਇਰ ਪਲਾਟ ਜਿਹੜਾ ਉਹ ਕੀਤਾ ਸੀਗਾ ਨਿਖਿਲ ਗੁਪਤਾ ਵੱਲੋਂ, ਔਰ ਉਹਨਾਂ ਨੇ ਕਿਹਾ ਕਿ ਇਹ ਸਾਡੀ ਅੰਡਰਸਟੈਂਡਿੰਗ ਹੈਗੀ ਆ ਕਿ ਭਾਰਤ ਨੇ ਕਿਹਾ ਜੀ ਕਿ ਇੱਕ ਹਾਈ ਲੈਵਲ ਦੀ ਕਮੇਟੀ ਜਿਹੜੀ ਆ ਉਹ ਅਸੀਂ ਤਿਆਰ ਕੀਤੀ ਹੈ, ਕਮੇਟੀ ਬਣਾਈ ਹੈ, ਕਮੇਟੀ ਜਿਹੜੀ ਆ ਉਹ ਕੰਮ ਕਰਦੀ ਵੀ ਆ। ਪਰ ਹੁਣ ਨਵੰਬਰ 18 ਨੂੰ ਇਹ ਕਮੇਟੀ ਜਿਹੜੀ ਆ ਇਹ ਅਨਾਊਂਸ ਕੀਤੀ ਸੀਗੀ ਮਿਨਿਸਟਰੀ ਆਫ ਐਕਸਟਰਨਲ, ਜਿਹੜਾ ਭਾਰਤ ਦਾ ਵਿਦੇਸ਼ ਮੰਤਰਾਲੇ ਹੈ, ਉਹਨਾਂ ਨੇ ਇਸ ਕਮੇਟੀ ਨੂੰ ਤਿਆਰ ਕੀਤਾ ਸੀਗਾ। ਉਹ ਕਮੇਟੀ ਜਿਹੜੀ ਆ ਲੱਭਦੀ ਪਈ ਹੈ ਕਿ ਕਿਹੜਾ CC1 ਕੌਣ ਸੀਗਾ, ਕੌਨਸਪਰੇਟਰ 1 ਜਿਹੜਾ ਸੀਗਾ ਇੰਡੀਆ ਵੱਲੋਂ, ਜਿਹਨੂੰ ਕਿ ਇੱਕ ਅਫੀਸ਼ੀਅਲ ਦੱਸਿਆ ਜਾ ਰਿਹਾ ਸੀਗਾ, ਜਿਹੜਾ ਸਰਕਾਰ ਦਾ ਨੁਮਾਇੰਦਾ ਸੀਗਾ, ਜਿਹਨੇ ਨਿਖਿਲ ਗੁਪਤਾ ਨੂੰ ਹਾਇਰ ਕੀਤਾ ਸੀਗਾ ਵਕੀਲ ਗੁਰਪਤਵੰਤ ਸਿੰਘ ਪੰਨੂ ਹੋਰਾਂ ਨੂੰ ਕਤਲ ਕਰਨ ਦੇ ਲਈ, ਉਸ ਦੇ ਨਾਲ ਕਿਹਦਾ ਸੰਪਰਕ ਸੀਗਾ, ਕਿਹੜਾ ਬੰਦਾ ਜਿਹੜਾ ਉਹਨੂੰ ਉੱਥੋਂ ਡੀਲ ਕਰਦਾ ਸੀਗਾ, ਕਿਹੜੇ ਬੰਦੇ ਦੀਆਂ ਹਦਾਇਤਾਂ, ਜਿਹੜਾ ਕਿ ਇੱਕ ਗਵਰਨਮੈਂਟ ਦਾ ਅਫੀਸ਼ੀਅਲ ਸੀਗਾ, ਕੌਣ ਸੀਗਾ ਉਹ ਬੰਦਾ। ਸੋ ਉਹਨਾਂ ਬੰਦਿਆਂ ਦੀ ਭਾਲ ਦੇ ਲਈ ਜਿਹੜੀ ਕਮੇਟੀ ਬਣਾਈ ਸੀ, ਉਸ ਕਮੇਟੀ ਨੇ ਅੱਜ ਤੱਕ ਕੁਛ ਨਹੀਂ ਦੱਸਿਆ, ਜਿਹਦੇ ਕਰਕੇ ਅਮਰੀਕਾ ਜਿਹੜਾ ਉਹ ਬਿਲਕੁਲ ਕੰਸਰਨਡ ਹੈਗਾ, ਔਰ ਲਗਾਤਾਰ ਭਾਰਤ ਦੇ ਨਾਲ ਇਸ ਮਸਲੇ ਦੇ ਉੱਪਰ ਜਿਹੜੀ ਆ ਉਹ ਗੱਲਬਾਤ ਕੀਤੀ ਜਾ ਰਹੀ। ਉਹਨਾਂ ਕਿਹਾ ਜੀ ਕਿ ਪਹਿਲਾਂ ਵਕੀਲ ਗੁਰਪਤਵੰਤ ਸਿੰਘ ਪੰਨੂ ਹੋਰਾਂ ਦੇ ਮਾਮਲੇ ਦੇ ਵਿੱਚ ਜਿਹੜੀ ਤੁਸੀਂ ਕਮੇਟੀ ਤਿਆਰ ਕੀਤੀ ਆ, ਉਸ ਕਮੇਟੀ ਵੱਲੋਂ ਜੋ ਤੁਹਾਡੇ ਕੋਲ ਫਾਈਂਡਿੰਗਸ ਆਈ ਆ ਉਹ ਦੱਸੋ, ਫਿਰ ਅਸੀਂ ਅਗਲੀ ਗੱਲਬਾਤ ਜਿਹੜੀ ਕਰਾਂਗੇ। $200 billion ਦੀ ਡੀਲ ਜਿਹੜੀ ਉਹਨਾਂ ਨੇ ਕਿਹਾ ਜੀ ਉਹ ਫਿਰ ਕੇ ਦੇਖਾਂਗੇ, $200 billion ਦੀ ਡੀਲ ਨੂੰ ਫਿਰ ਦੇਖਿਆ ਜਾਏਗਾ। ਸਭ ਤੋਂ ਪਹਿਲਾਂ ਵਕੀਲ ਗੁਰਪਤਵੰਤ ਸਿੰਘ ਪੰਨੂ ਹੋਰਾਂ ਦੇ ਮਾਮਲੇ ਦੇ ਵਿੱਚ ਜਿਹੜੀ ਕਤਲ ਕਰਨ ਦੀ, ਔਰ ਬਹੁਤ ਸੀਰੀਅਸ ਮੈਟਰ ਹੈ, ਔਰ ਅਮਰੀਕਾ ਨੇ ਚਾਹੇ ਉਹ ਸਟੇਟ ਸੈਕਟਰੀ ਹੈਗੇ ਐਂਟੋਨੀ ਬਲਿੰਕਨ ਹੈਗੇ ਆ, ਪ੍ਰੈਜ਼ੀਡੈਂਟ ਜੋ ਬਾਈਡਨ ਹੈਗੇ, ਉਹਨਾਂ ਨੇ ਕਿਹਾ ਜੀ ਕਿ ਬਹੁਤ ਕੰਸਰਨ ਮੈਟਰ ਹੈਗੇ, ਔਰ ਅਸੀਂ ਇਸ ਮਸਲੇ ਨੂੰ ਬੜਾ ਸੀਰੀਅਸਲੀ ਦੇਖਦੇ ਪਏ ਹਾਂ ਕਿ ਜਿਹੜਾ ਇੰਡੀਆ ਨੇ ਅਮਰੀਕਾ ਦੀ ਧਰਤੀ ਦੇ ਉੱਪਰ ਆ ਕੇ ਟਰਾਂਸ ਨੈਸ਼ਨਲ ਰਿਪਰੈਸ਼ਨ ਦੇ ਵਿੱਚ ਜਿਹੜੀ ਇਹ ਕਰਨ ਦੀ ਕੋਸ਼ਿਸ਼ ਕੀਤੀ ਹੈ, ਔਰ ਇਸ ਦੇ ਉੱਪਰ ਅਮਰੀਕਾ ਜਿਹੜਾ ਉਹ ਬਿਲਕੁਲ ਵੀ ਜਿਹੜਾ ਕਿ ਢਿੱਲ ਨਹੀਂ ਛੱਡ ਰਿਹਾ,
ਬਿਲਕੁਲ ਅਮਰੀਕਾ ਜਿਹੜਾ ਉਹ ਕੰਸਰਨਡ ਹੈਗਾ ਔਰ ਸੀਰੀਅਸਲੀ ਇਸ ਮੈਟਰ ਨੂੰ ਜਿਹੜਾ ਉਹ ਦੇਖਦਾ ਪਿਆ। ਸੋ ਇਸ ਦੇ ਨਾਲ ਹੀ ਅਗਲੀ ਜੇ ਗੱਲਬਾਤ ਅਸੀਂ ਕਰੀਏ ਤੇ ਵਕੀਲ ਗੁਰਪਤਵੰਤ ਸਿੰਘ ਪੰਨੂ ਹੋਰਾਂ ਨੇ ਪਿਛਲੇ ਦਿਨਾਂ ਦੇ ਵਿੱਚ ਇੱਕ ਵੀਡੀਓ ਜਿਹੜੀ ਆਪਣੀ ਰਿਲੀਜ਼ ਕੀਤੀ ਹੈ ਜਿਹਦੇ ਵਿੱਚ ਨikhil Gupta ਦੀਆਂ ਜਿਹੜੀਆਂ ਉਹ ਤਸਵੀਰਾਂ ਜਿਹੜੀਆਂ ਉਹਨਾਂ ਨੇ ਰਿਲੀਜ਼ ਕੀਤੀਆਂ। ਟੈਕ ਟੀਮ ਨੂੰ ਬੇਨਤੀ ਹੈ ਜੀ ਕਿ ਵਕੀਲ ਗੁਰਪਤਵੰਤ ਸਿੰਘ ਪੰਨੂ ਹੋਰਾਂ ਦੀ ਜਿਹੜੀ ਆ ਉਹ ਲਿਆਓ ਵੀਡੀਓ, ਤਾਂ ਕਿ ਜਿਹੜੀਆਂ ਤਸਵੀਰਾਂ ਨikhil Gupta ਜਿਹੜਾ ਕਿ ਇੱਕ ਕ੍ਰਿਮੀਨਲ ਸੀਗਾ ਜਿਸ ਦਾ ਕੰਮ ਜਿਹੜਾ ਉਹ ਕ੍ਰਾਈਮ ਸੀਗਾ ਔਰ ਜਿਹਨੇ ਇੰਡੀਆ ਦੇ ਵਿੱਚ ਬਹੁਤ ਸਾਰੇ ਕ੍ਰਾਈਮ ਕੀਤੇ ਸੀਗੇ। 2020 ਜਿਸ ਵੇਲੇ ਕੋਵਿਡ ਚੱਲਿਆ ਤੇ ਕਰੋੜਾਂ ਰੁਪਈਆਂ ਦਾ ਏਟੀਐਮ ਜਿਹੜਾ ਉਹ ਨikhil Gupta ਵੱਲੋਂ ਲੁੱਟਿਆ ਗਿਆ। ਬਹੁਤ ਸਾਰੇ ਮਾਮਲੇ ਜਿਹੜੇ ਨikhil Gupta ਦੇ ਉੱਪਰ ਡਰੱਗਸ ਦੇ ਸੀਗੇ, ਡਰੱਗਸ ਦੇ ਮਾਮਲਿਆਂ ਦੇ ਵਿੱਚ ਨikhil Gupta ਦੀ ਇਨਵੋਲਵਮੈਂਟ ਜਿਹੜੀ ਆ ਉਹ ਰਹੀ ਆ। ਹਥਿਆਰਾਂ ਦੀ ਤਸਕਰੀ ਦੇ ਮਾਮਲੇ ਦੇ ਵਿੱਚ ਨikhil Gupta ਦੀ ਜਿਹੜੀ ਆ ਸ਼ਮੂਲੀਅਤ ਰਹੀ ਆ ਔਰ ਆਪਣੇ ਆਪ ਨੂੰ ਬਚਾਉਣ ਦੇ ਲਈ ਨikhil Gupta ਜਿਹੜਾ ਉਹ ਵਿਦੇਸ਼ਾਂ ਦੀ ਧਰਤੀ ਦੇ ਉੱਪਰ ਆ ਜਾਂਦਾ ਔਰ ਬਾਅਦ ਵਿੱਚ ਜਿਹੜੇ ਉਹਨਾਂ ਦੇ ਮਾਮਲੇ ਸੀਗੇ, ਜਿਸ ਮਾਮਲਿਆਂ ਦੇ ਚੱਲਦਿਆਂ ਨikhil Gupta ਜਿਹੜਾ ਉਹ ਭਾਰਤ ਦੇ ਇੱਕ ਅਫਸਰ ਦੇ ਸੰਪਰਕ ਦੇ ਵਿੱਚ ਆਉਂਦਾ ਜਿਸਨੇ ਇਹ ਡੀਲ ਕੀਤੀ ਹੈ ਕਿ ਭਾਈ ਜੇ ਨikhil Gupta ਵਕੀਲ ਗੁਰਪਤਵੰਤ ਸਿੰਘ ਪੰਨੂ ਹੋਰਾਂ ਨੂੰ ਕਤਲ ਕਰਵਾਉਂਦਾ ਅਮਰੀਕਾ ਦੀ ਧਰਤੀ ਦੇ ਉੱਪਰ ਤੇ ਉਹਦੇ ਖਿਲਾਫ ਜਿਹੜੇ ਕੇਸ ਭਾਰਤ ਦੇ ਕੋਰਟਾਂ ਦੇ ਵਿੱਚ ਜਾਂ ਫਿਰ ਜਿਹੜੇ ਪੁਲਿਸ ਸਟੇਸ਼ਨਾਂ ਦੇ ਵਿੱਚ ਉਹਦੇ ਖਿਲਾਫ ਕੇਸ ਹੈਗੇ ਆ, ਉਹਨਾਂ ਕੇਸਾਂ ਦੇ ਵਿੱਚ ਨikhil Gupta ਨੂੰ ਬਰੀ ਕਰ ਦਿੱਤਾ ਜਾਏਗਾ। ਸੋ ਨikhil Gupta ਦੀਆਂ ਤਸਵੀਰਾਂ ਤੁਸੀਂ ਇਸ ਵੇਲੇ ਦੇਖਦੇ ਪਏ ਹੋ। ਸੋ ਇੱਕ ਵਾਰ ਅਸੀਂ ਇਸ ਵੀਡੀਓ ਨੂੰ ਸੁਣ ਲੈਂਦੇ ਹਾਂ ਤੇ ਫਿਰ ਅਸੀਂ ਅਗਲੀ ਗੱਲਬਾਤ ਜਿਹੜੀ ਹੈ ਇਸ ਮਾਮਲੇ ਦੇ ਉੱਪਰ ਕਰਦੇ ਹਾਂ। ਹਾਂਜੀ ਜੀ, ਚਲਾ ਦਿਓ। ਵਕੀਲ ਗੁਰਪਤਵੰਤ ਸਿੰਘ ਪੰਨੂ ਵੱਲੋਂ ਜਾਰੀ ਕੀਤੀਆਂ ਗਈਆਂ ਨikhil Gupta ਦੀਆਂ ਤਸਵੀਰਾਂ। ਜੀ ਹਾਂ, ਨikhil Gupta ਦੀਆਂ ਤਸਵੀਰਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਹੈ ਨikhil Gupta ਜਿਸ ਦੇ ਉੱਤੇ ਇਲਜ਼ਾਮ ਲੱਗਿਆ ਅਮਰੀਕਾ ਸਰਕਾਰ ਵੱਲੋਂ ਕਿ ਇਸ ਨੇ ਖਾਲਿਸਤਾਨ ਰਿਫਰੈਂਡਮ ਦੀ ਮੁਹਿੰਮ ਨੂੰ ਰੋਕਣ ਵਾਸਤੇ ਵਿਉਂਤਬੰਦੀ ਕੀਤੀ ਮੈਨੂੰ ਮਾਰਨ ਦੀ। ਅੱਜ ਦੀ ਵੱਡੀ ਖਬਰ ਸਿੱਖਸ ਫਾਰ ਜਸਟਿਸ ਦੇ ਵਕੀਲ ਗੁਰਪਤਵੰਤ ਸਿੰਘ ਪੰਨੂ ਵੱਲੋਂ ਜਾਰੀ ਕੀਤੀਆਂ ਗਈਆਂ ਨikhil Gupta ਦੀਆਂ ਤਸਵੀਰਾਂ। ਜੀ ਹਾਂ, ਨikhil Gupta ਦੀਆਂ ਤਸਵੀਰਾਂ। ਅੱਜ ਦੀ ਵੱਡੀ ਖਬਰ ਸਿੱਖਸ ਫਾਰ ਜਸਟਿਸ ਦੇ ਵਕੀਲ ਗੁਰਪਤਵੰਤ ਸਿੰਘ ਪੰਨੂ ਵੱਲੋਂ ਜਾਰੀ ਕੀਤੀਆਂ ਗਈਆਂ ਨikhil Gupta ਦੀਆਂ ਤਸਵੀਰਾਂ। ਹਾਂਜੀ, ਸੋ ਇਹ ਨikhil Gupta ਦੀਆਂ ਤਸਵੀਰਾਂ ਜਿਹੜੀਆਂ ਕਿ ਅੱਜ ਤੋਂ ਪਹਿਲਾਂ ਕਿਸੇ ਕੋਲ ਨਹੀਂ ਸੀਗੀਆਂ, ਕਿਤੇ ਬਾਹਰ ਨਹੀਂ ਆਈਆਂ ਕਿਸੇ ਨੂੰ ਇਹਨਾਂ ਤਸਵੀਰਾਂ ਦੇ ਬਾਰੇ। ਨikhil Gupta ਕੌਣ ਸੀਗਾ, ਕੋਈ ਨikhil Gupta ਦੇ ਬਾਰੇ ਪਬਲਿਕ ਪੋਰਟਲ ਦੇ ਉੱਪਰ ਜਾਂ ਇੰਟਰਨੈਟ ਦੇ ਉੱਪਰ ਕੋਈ ਨikhil Gupta ਦੇ ਬਾਰੇ ਜਾਣਕਾਰੀ ਨਹੀਂ ਸੀਗੀ, ਪਰ ਇਹ ਪਹਿਲੀ ਦਫਾ ਨikhil Gupta ਦੀ ਜਾਣਕਾਰੀ ਜਿਹੜੀ ਆ ਉਹ ਵਕੀਲ ਗੁਰਪਤਵੰਤ ਸਿੰਘ ਪੰਨੂ ਹੋਰਾਂ ਨੇ ਨਸ਼ਰ ਕੀਤੀ ਹੈ। ਨikhil Gupta ਜਿਹੜਾ ਕਿ ਜਿਸਦਾ ਪਿਛੋਕੜ ਜਿਹੜਾ ਉਹ ਉੱਤਰਾਖੰਡ ਦੇ ਨਾਲ ਸੀਗਾ, ਪਿਤਾ ਦੀ ਮੌਤ ਤੋਂ ਬਾਅਦ ਆਪਣੀ ਮਾਂ ਦੇ ਨਾਲ ਦਿੱਲੀ ਦੇ ਵਿੱਚ ਆਉਂਦੇ ਆ। ਦਿੱਲੀ ਦੇ ਵਿੱਚ ਜਿਹੜੀਆਂ ਵੱਡੀਆਂ ਬਿਲਡਿੰਗਾਂ ਜਿਹੜੀਆਂ ਤਿਆਰ ਕੀਤੀਆਂ ਜਾਂਦੀਆਂ, ਉਹਨਾਂ ਬਿਲਡਿੰਗਾਂ ਦੇ ਵਿੱਚ ਦੋਵੇਂ ਮਾਂ ਪੁੱਤ ਜਿਹੜੇ ਆ, ਬਾਕੀ ਦੇ ਜਿਹੜੇ ਭੈਣ ਭਰਾ ਸੀਗੇ, ਸਾਰੇ ਕੰਮ ਕਰਦੇ ਸੀਗੇ। ਔਰ ਨikhil Gupta ਨੇ ਫਿਰ ਇੱਕ ਆਪਣੀ ਮਾਈਨਿੰਗ ਕੰਪਨੀ ਜਿਹੜੀ ਆ ਉਹ ਖੋਲ੍ਹੀ। ਮਾਈਨਿੰਗ ਕੰਪਨੀ ਦੇ ਵਿੱਚ ਕਰੋੜਾਂ ਰੁਪਈਏ ਦਾ ਘਪਲਾ ਜਿਹੜਾ ਉਹ ਨikhil Gupta ਨੇ ਕੀਤਾ ਸੀਗਾ, ਜਿਸਦਾ ਮਾਮਲਾ ਜਿਹੜਾ ਉਹ ਭਾਰਤ ਦੇ ਪੁਲਿਸ ਸਟੇਸ਼ਨਾਂ ਦੇ ਵਿੱਚ ਅਤੇ ਭਾਰਤ ਦੇ ਬਹੁਤ ਸਾਰੀਆਂ ਕੋਰਟਾਂ ਦੇ ਵਿੱਚ ਇਹਦੇ ਖਿਲਾਫ ਜਿਹੜੇ ਆ ਕ੍ਰਿਮੀਨਲ ਕੇਸਿਸ ਜਿਹੜੇ ਉਹ ਪੈਂਡਿੰਗ ਹੈਗੇ ਆ। ਔਰ ਇਹਨਾਂ ਕੇਸਾਂ ਦੇ ਪੈਂਡਿੰਗ ਚੱਲਦਿਆਂ ਨikhil Gupta ਨੇ 2020 ਜਿਸ ਵੇਲੇ ਕਿ ਕੋਵਿਡ ਦੇ ਲੋਕਡਾਊਨ ਲੱਗਦੇ ਆ ਤੇ ਉਸ ਸਮੇਂ ਕਰੋੜਾਂ ਰੁਪਈਏ ਦੀ ਜਿਹੜੀ ਆ ਲੁੱਟ ਕੀਤੀ ਇਹਨਾਂ ਨੇ, ਏਟੀਐਮ ਜਿਹੜੇ ਆ ਉਹ ਲੁੱਟੇ ਸੀਗੇ। ਔਰ ਇਹਨਾਂ ਮਾਮਲਿਆਂ ਦੇ ਵਿੱਚ ਨikhil Gupta ਜਿਹੜਾ ਉਹ ਭਗੋੜਾ ਸੀਗਾ, ਉੱਥੋਂ ਭੱਜ ਨਿਕਲਿਆ। ਬਾਅਦ ਵਿੱਚ ਜਦੋਂ ਇਹ ਕਿਸੇ ਭਾਰਤ ਦੇ ਅਫਸਰਾਂ ਦੇ ਸੰਪਰਕ ਦੇ ਵਿੱਚ ਆਉਂਦਾ ਹੈ, ਕਿਉਂਕਿ ਨikhil Gupta ਡਰੱਗ ਦਾ ਤਸਕਰ ਸੀਗਾ, ਹਥਿਆਰਾਂ ਦਾ ਤਸਕਰ ਸੀਗਾ। ਸੋ ਨikhil Gupta ਨੇ ਆਪਣੇ ਕੇਸਾਂ ਦੇ ਵਿੱਚੋਂ ਬਚਣ ਦੇ ਲਈ ਇਹ ਡੀਲ ਕੀਤੀ ਕਿ ਮੈਂ ਵਕੀਲ ਗੁਰਪਤਵੰਤ ਸਿੰਘ ਪੰਨੂ ਹੋਰਾਂ ਨੂੰ ਅਮਰੀਕਾ ਦੇ ਵਿੱਚ ਕਤਲ ਕਰ ਸਕਦਾ, ਉਹਦੇ ਕੋਲ ਕੰਟੈਕਟਸ ਹੈਗੇ ਆ। ਔਰ ਨikhil Gupta ਨੂੰ ਇਸ ਘੜੀ ਦੇ ਵਿੱਚ ਮੋਹਰਾ ਬਣਾਇਆ ਗਿਆ ਔਰ ਨikhil Gupta ਜਿਹੜਾ ਕਿ ਜਿਹੜਾ ਡੀਲ ਕਰ ਰਿਹਾ ਸੀਗਾ DEA ਦੇ ਏਜੰਟਸ ਦੇ ਨਾਲ, ਹਿੱਟਮੈਨ ਇਹਨੇ ਹਾਇਰ ਕੀਤਾ ਸੀਗਾ,
और वकील गुरपतवंत सिंह पन्नू होरां नूं कतल करन दी साजिश दे लई। सो जिहड़ा कि FBI ने इस प्लॉट नूं थ्रॉट किया सीगा, फॉइल किया सीगा, इस प्लॉट नूं फेल करन तों बाद निखिल गुप्ता नूं जून 30, 2023 लास्ट ईयर पिछले साल 30 जून नूं जिहड़ा कि प्राग दे चैक रिपब्लिक दे प्राग दे विच निखिल गुप्ता नूं अरैसट किया गया। तो उस तों बाद हुण निखिल गुप्ता एक्सट्राडिशन दे मामले दे विच इस समय चैक दे कॉन्स्टिट्यूशनल कोर्ट दे विच इहदा मामला जिहड़ा उह पेंडिंग है। सो आने वाले दिनों दे विच निखिल गुप्ता दी एक्सट्राडिशन दा मामला जिहड़ा उह कॉन्स्टिट्यूशनल कोर्ट दे विच जिद्दां ही अप्रूव हुंदा ते फिर निखिल गुप्ता दी हवालगी जिहड़ी है उह अमरीका नूं दित्ती जाणी है। तो अमरीका दे विच निखिल गुप्ता दा अगला जिहड़ा केस है उह न्यूयॉर्क दी सदर्न स्टेट डिस्ट्रिक्ट दे विच जिहड़ा उह चलेगा। सो अगली गल्लबात करिए पंजाब दी। पंजाब दे विच असी देखते पे हाँ कि एक बार फिर किसानी संघर्ष जिहड़ा उह शुरू होया। शंभू बार्डर दे उपर बैरीकेटिंग जिहड़ी आ लगी हुई है, बार्डर पंजाब दा ते हिंदुस्तान दा इस समय अड किता होया। कल एक बड़ी मंदभागी घटना जिहड़ी आ उत्थे वापरी है, एक नौजवान जिहड़ा उह इस किसानी संघर्ष दे विच शहीद हो जांदा, गोली दा शिकार हुंदा, भारती पुलिस दी गोली दा शिकार हुंदा। और जिहड़ी इस समय उत्थे पंजाब दे लोकां दी गल ये मंग कीती जा रही है कि जे हिंदुस्तान पंजाब नूं अपना हिस्सा नहीं मनदा ते पंजाब नूं आज़ाद मुल्क खालिस्तान बन जाना चाहिए। टैक्टिव नूं बेनती है जी कि जिहड़ा कल नौजवान जिसकी उत्थे शहादत हुई है, शुभकर्मन सिंह उसकी तस्वीर जिहड़ी आ उह लियांदी जाए। सो किसान अंदोलन दे विच खनोरी बॉर्डर दे उपर गोली लगन दे नाल मारिया गया नौजवान बारे दा की पता सीगा। सो 21 सालां दा इह नौजवान सीगा, दो भैणां दा भरा, पिता जिहड़े आ उह माता पिता पहलां ही इस दुनिया तों जा चुके आ। और गरीब परिवार दा इह नौजवान, गरीब परिवार दा कोई उत्थे फेम लैन दे लई नहीं गया, कोई अपनी कोई यदि अपनी कोई इन्नी वड्डी जमीन या किसे राजनीतिक पार्टी दा नहीं सीगा, मन उत्थे गया पंजाब दियां नस्लां बचाउण दे लई, पंजाब दियां नस्लां आण वालियां पंजाब दियां नस्लां दी आवाज़ चुकण दे लई इह नौजवान जिहड़ा इह खनोरी बार्डर दे उपर पहुंचिया होया सीगा। पिछले दिनां दे विच असीं देखिया कि इह जिहड़ी मुहिम है 13-14 तरीक नूं शुरू हुंदी है, हरियाणे वालों इन्हां बॉर्डरां नूं पक्के तौर दे उपर बंद किया गया। हुण जिथे हरियाणा जिथे कि BJP दी सरकार है, BJP दी सरकार दिल्ली दे विच BJP दी सरकार, BJP जिहड़ी आ उह बिल्कुल नहीं चाहुंदी कि जिहड़े पंजाब दे किसान है, पंजाब दे सिख है, उह दिल्ली दे बॉर्डरां तक पहुंचण ते उत्थे जा के अपना धरना जिहड़ा एक बार फिर लाउण। सो उत्थे बिल्कुल बैरीकेडिंग की हुई है। जिस तरीके दे नाल उत्थे अज सिखां दे नाल, किसानां दे नाल, पंजाबियां दे नाल उत्थे ट्रीट किया जा रहा बॉर्डर दे उपर, एक नहत्थे सिखां दे उपर किस तरीके दे नाल जिहड़े अथरू गैस दे गोले जिहड़े आ उह लगातार सुट्टे जा रहे आ, पैलेट जिहड़े आ उह सिखां दे उपर बरसाए जा रहे आ, इस नौजवान दे सिर दे उपर गोली लगन दे कारण जिहड़ी आ उसकी डैथ हो जाती है, उसकी मौत हो जाती है, शहीद होंदा। सो इस हुण तक इस संघर्ष दे विच 4 किसान जिहड़े अपनियां जानां गवा चुके हैं। असी देखते हैं कि जो 2020 दे विच किसान इस अंदोलन दे विच 800 तों वध संयुक्त किसान मोर्चे की जे असी गल करिए तो संयुक्त किसान मोर्चे दे मुताबक 800 तों वध किसान जिहड़े आ वो अपनिया जाना जड़िया वो पिछले संघर्ष दे विच उन्होंने गवाईया। तो जो हुण तक पिछले 1.5 हफ्ते दे इस संघर्ष दे विच 4 किसान ने अपनिया जिंदगियां गवा दित्तियां, ज्ञान सिंह, मनजीत सिंह, नरेंद्रपाल सिंह ते शुभकरण सिंह। शुभकरण सिंह जिहड़ा नौजवान है वो भारतीय पुलिस की गोली का शिकार होया, शहीद होया। सो ये 4 किसान जिहड़े आ शहीद होया। सो कदों तक पंजाब दे लोग अपने लोगों दीआं जिंदगियां इस तरीके दे नाल संघर्ष दे विच गवाई जाणगे। अज पंजाब दे नौजवानों की आवाज़ सुननी पैनी है। दीप सिद्धू की गल जिहड़ी आ एक बार फिर उठी आ पिछले दिनों दे विच, जदों असी देखते हैं 15 फरवरी नूं दीप सिद्धू दा
दूसरा शहीदी दिहाड़ा बड़े शानो शोकत दे नाल मनाया गया। दीप सिद्धू ने एक गल नूं स्पष्ट किया सीगा कि ये जिहड़ी जंग है ये जंग जिहड़ी है ये इन्हां दी जे फसलां दी जंग तक ये जंग जिहड़ी है पंजाब दी होंद दी है पंजाब दी जंग है ये दिया ये पंजाब दे लोकां दी जंग ये पर्दियां आण नसलां दी जंग है। दीप सिद्धू ने लगातार अपनी इस जंग नूं जिहड़ा जारी रखिया सीगा और इसका कारण जिहड़ा वह दीप सी मौत दा कारण जिहड़ी है वह बनी है। सो जदों असी अज इस संघर्ष दे पे हाँ किसान जथेबंदियां जिहड़ियां कि लगातार के अपने संघर्ष नूं तेज करना चाहुंदे असी सरकार दे नाल गलबात करदे पे हाँ जे ते मंगां रजार तुहाडियां मंगां नहीं मनदी पई है सरकार ने इस तरह नहीं मनना तुहानूं बुला लैंदी है उधरों सरकार जुलम ढाउंदी पई है। अज बहुत सारियां किसानां दियां गड्डियां जिहड़ियां ट्रैक्टर जिहड़िया वह तोड़ दिए गए उत्थे कारां जिहड़ियां तोड़ियां गई तकरीबन 150 to 200 किसान इस वेले फटर हैगा फटर सिचुएशन दे विच हैगा कई जिहड़े किसान है वह ज़्यादा सीरीयस है गया जिन्हां नूं कि होस्पिटलाइज करना पिया उत्थे जिहड़ियां डाक्टरां दियां टीमां लगियां हुई हैं उन्हां डाक्टरां दियां टीमां दे उपर भी अथरू गैस दे गोले जिहड़े आ सुट्टे जा रहे हैं। हुण उत्थे एक गल बिल्कुल स्पष्ट की जा रही है लोग का जे समझते पे है जे हुण हिंदुस्तान ने पंजाब दे नाल बार्डर जिहड़े आ उह बना दिते आ बार्डर जिहड़े आ उह पा दिते आ ते इन्हां बार्डरां नूं हुण पक्कियां कर देना चाहीदा। अज नौजवानों दी जिहड़ियां उत्थे वीडियो लगातार सामने आ रही हैं नौजवानों की मंग ये है कि भाई इत्थे हुण जिथे जिथे केसरी निशान साहिब झुला दिते गए आ जिथे केसरी निशान साहिब गढ़ दिते गए आ उह हुण पंजाब दी हदबंदी उत्थों शुरू होई है। अज पंजाब दे नौजवानों की यही मंग है कि भाई ये जंग जिहड़ी आ ये हुण किसानां दी ते जां सरकार दी जंग नहीं गी ये जंग पंजाब दी ते भारत दी जंग जिहड़ी आ उह बन चुकी है पंजाब दी होंद दी जंग जिहड़ी आ बन चुकी है। जिस तरीके दे नाल हुण चार किसान जिहड़े आ जिहड़े कि उस संघर्ष दे विच हुण तक चार किसान अपनियां जिंदगियां गवा चुके आ शहीद हो चुके आ ज्ञान सिंह मनजीत सिंह नरिंद्रपाल सिंह अते शुभकरण सिंह सो ये पंजाब दे किसान जिन्हां दियां जिंदगियां जिहड़ियां ओ गईयां और गोली दा शिकार जिहड़ा ये किसान शुभकरण सिंह होया सो बहुत वड्डी गल है जी कि एक किसान एक नौजवान जिहड़ा ओ गोली दा शिकार होया और गोली दे शिकार दे बाद भी जिहड़ा उत्थे संघर्ष जिहड़ा ओ चलदा पिया सो ये सीगी जी उत्थे संघर्ष दे नाल गल्लां बातां। सो इस दे नाल ही अगली खबर दे उपर चलीए ते एक मामला होर सामने आया कहिंदे जी जेल नॉट बेल UAPA इस दा SC सैटिंग अ क्लॉक बैक। सो एक ये जिहड़ा मामला सामने आया पिछले दिनों दे विच गुरविंदर सिंह ते वर्सिज स्टेट मामला जिहड़ा ओ भारत दी सुप्रीम कोर्ट दे विच गया गुरविंदर सिंह होरां वल्लों कानून दे मुताबिक जे आपां हिंदुस्तान दे दुनिया दे किसे भी मुल्क दे कानून दी गल करिए जिहड़े मुल्क अपने आप नूं डेमोक्रेसी कहिंदे आ डेमोक्रेसी दे विच लोकां दे कोल अधिकार हुंदा लोक अपनी गल जिहड़ी आ ओह शांतमई तरीके नाल रखदे आ दुनिया दे कानूनां दी गल करिए जिन्हां मुल्कां दे विच भारत दे प्रधानमंत्री नरेंद्र मोदी जांदे आ ते उत्थे जा के वड्डियां वड्डियां गल्लां करदे आ कि इंडिया जिहड़ा ओह मदर ऑफ डेमोक्रेसी आ लार्जेस्ट डेमोक्रेसी इन द वर्ल्ड इज़ इंडिया इंडिया दे विच लोकतंत्र हैगा लोकां दे कोल आजादी है जिहड़े लोग साडियां सरकारां तों खुश नहीं हैगे उहनां लोकां दे कोल प्रोटेस्ट करन दा पीसफुल प्रोटेस्ट करन दा जिहड़ा ओह अधिकार हैगा ते अज असीं देखदे पए आं कि पंजाब दे लोकां दे कोल किन्ना क अधिकार हैगा पंजाब दे लोक जिहड़े कि पीसफुल प्रोटेस्ट करदे पए आ कि भई साडियां जमीनां दे उपर जिहड़ी MSP दी गल कीती सी ओह कानून दी गरंटी जिहड़ी आ ਉਹ ਸਾਨੂੰ ਦਿੱਤੀ ਜਾਏ ਬੇਸ਼ੱਕ ਸਰਕਾਰ ਦੇ ਨੁਮਾਇੰਦੇ ਇਹਨਾਂ ਨੂੰ ਇਹ ਕਹਿ ਰਿਹਾ ਜੀ ਕਿ ਅਸੀਂ ਇਹ ਕਰ ਦਿਆਂਗੇ ਅਸੀਂ ਤੁਹਾਡੇ ਨਾਲ ਬੈਠ ਜੰਨੇ ਆ ਅਸੀਂ ਗੱਲਾਂ ਬਾਤਾਂ ਕਰ ਲੈਂਦੇ ਹਾਂ ਅਸੀਂ MSP ਦੇ ਉੱਪਰ ਕੰਮ ਕਰਦੇ ਪਏ ਹਾਂ ਹੁਣ
कोड ऑफ कंडक्ट जिहड़ा क्योंकि 2024 दियां इलैक्शन जिहड़ियां आने वाले दिनों दे विच लोक सभा दियां पेंडिंग हैगियां कोड ऑफ कंडक्ट जिहड़ा वह इलैक्शन कमीशन लगाउण वाला सो उसका वेट किया जा रहा कि कोड ऑफ कंडक्ट जदों लग जाए क्योंकि फिर उदों सरकार जिहड़ी आ वह प्रॉपर तरीके दे नाल काम नहीं करती और हो सकता कि आने वाले दिनों दे विच पंजाब दे विच एक बार फिर राष्ट्रपति राज जिहड़ा वह लग सके सो जे हुण पंजाब दे विच राष्ट्रपति राज लगता तो 30 ਸਾਲਾਂ ਬਾਅਦ ਦੇ ਰਾਸ਼ਟਰਪਤੀ ਰਾਜ ਦੀ ਗੱਲ ਜਿਹੜੀ ਆ ਉਹ ਹੋਏਗੀ ਸੋ ਇਹ 30 ਸਾਲਾਂ ਬਾਅਦ ਦੇ ਰਾਸ਼ਟਰਪਤੀ ਰਾਜ ਲੱਗਣ ਦੀ ਗੱਲਬਾਤ ਜਿਹੜੀ ਆ ਉਹ ਸਾਹਮਣੇ ਆ ਸਕਦੀ ਹੈ ਜੇ ਪੰਜਾਬ ਦੇ ਵਿੱਚ ਇੱਕ ਵਾਰ ਫਿਰ ਰਾਸ਼ਟਰਪਤੀ ਰਾਜ ਜੇ ਲੱਗਦਾ ਸੋ ਜੇਲ ਨਾਟ ਆ ਬੇਲ UAPA UAPA ਦੇ ਅਧੀਨ ਜਿਹੜੇ ਕੇਸ ਜਿਹੜੇ ਸਿੱਖ ਨੌਜਵਾਨ ਜਿਹੜੇ ਆ ਯੂਆਪਾ ਦੇ ਅਧੀਨ ਜੇਲ੍ਹਾਂ ਦੇ ਵਿੱਚ ਬੰਦ ਕੀਤੇ ਗਏ ਆ ਉਹਨਾਂ ਕੇਸਾਂ ਦੇ ਵਿੱਚ ਉਹਨਾਂ ਨੇ ਕਿਹਾ ਜੀ ਕਿ ਕਿਸੇ ਨੂੰ ਬੇਲ ਨਹੀਂ ਦਿੱਤੀ ਜਾਣੀ ਸੋ ਇਹ ਨਾਨ ਬੇਲ ਬੇਲਏਬਲ ਅਫੈਂਸ ਹੈਗੇ ਆ ਹੁਣ ਅਫੈਂਸ ਕੀ ਹੈਗਾ ਉਹਨਾਂ ਦਾ ਅਫੈਂਸ ਹੈਗਾ ਜੀ ਕਿ ਉਹਨਾਂ ਨੇ ਝੰਡੇ ਲਾਏ ਆ ਜਾਂ ਫਿਰ ਉਹਨਾਂ ਨੌਜਵਾਨਾਂ ਨੇ ਕੰਧਾਂ ਦੇ ਉੱਪਰ ਖਾਲਿਸਤਾਨ ਜ਼ਿੰਦਾਬਾਦ ਲਿਖਿਆ ਸੋ ਭਾਰਤ ਦੀ ਡੈਮੋਕ੍ਰੇਸੀ ਇੰਨੀ ਕੁ ਕਮਜ਼ੋਰ ਹੈ ਭਾਰਤ ਦੀ ਡੈਮੋਕ੍ਰੇਸੀ ਇੰਨੀ ਕੁ ਇਸ ਵੇਲੇ ਨਾਜ਼ੁਕ ਹੈ ਇੰਨੀ ਕੁ ਡਰੀ ਹੋਈ ਆ ਭਾਰਤ ਦੇ ਪ੍ਰਧਾਨ ਮੰਤਰੀ ਇੰਨੇ ਕੁ ਡਰੇ ਹੋਏ ਆ ਕਿ ਜੇ ਉੱਥੇ ਕੋਈ ਖਾਲਿਸਤਾਨ ਦੀ ਗੱਲ ਕਰਦਾ ਤੇ ਉਹਨਾਂ ਦੇ ਉੱਪਰ ਯੂਆਪਾ ਦਾ ਕਾਨੂੰਨ ਲਾ ਕੇ ਉਹਨਾਂ ਨੌਜਵਾਨਾਂ ਨੂੰ ਜੇਲ੍ਹਾਂ ਦੇ ਵਿੱਚ ਬੰਦ ਕਰ ਦਿੱਤਾ ਗਿਆ ਹੁਣ ਯੂਆਪਾ ਹੈ ਕੀ ਆ ਅਨਲਾਫੁਲ ਐਕਟ ਅਨਲਾਫੁਲ ਐਕਟੀਵਿਟੀਜ਼ ਪ੍ਰਵੈਂਸ਼ਨ ਐਕਟ ਜਿਹੜਾ ਇਹਨਾਂ ਨੇ ਕਾਨੂੰਨ 2019 ਦੇ ਵਿੱਚ ਬਣਾਇਆ ਜਿਹਨੂੰ ਮਰਜ਼ੀ ਇਹ ਅੱਤਵਾਦੀ ਕਹਿ ਦੇਣ ਜਿਹਦੀ ਮਰਜ਼ੀ ਇਹ ਜ਼ਮੀਨ ਜਿਹੜੀ ਹੈ ਹੜਪ ਲੈਣ ਸੋ ਜੇ ਹੁਣ ਜਿਹੜਾ ਜਿਹੜਾ ਮੁਲਜ਼ਮ ਇਹਨਾਂ ਨੇ ਬਣਾਇਆ ਜਿਹੜਾ ਮੁਲਜ਼ਮ ਬਣਾਇਆ ਉਸ ਮੁਲਜ਼ਮ ਨੂੰ ਜੇ ਉਹਨੇ ਆਪਣੇ ਆਪ ਨੂੰ ਨਿਰਦੋਸ਼ ਸਾਬਤ ਕਰਨਾ ਤਾਂ ਉਹ ਆਪੇ ਹੀ ਕਰੇ ਸੋ ਪੁਲਿਸ ਨੇ ਕੋਈ ਚਲਾਨ ਨਹੀਂ ਕਰਨਾ ਪੁਲਿਸ ਨੇ ਸਿਰਫ ਯੂਆਪਾ ਦਾ ਕਾਨੂੰਨ ਲਾ ਕੇ ਉਹਨਾਂ ਨੂੰ ਅੰਦਰ ਕਰਨਾ ਸੋ ਇਹ ਲੋਕਾਂ ਦੀ ਬੋਲਣ ਦੀ ਆਜ਼ਾਦੀ ਦੇ ਉੱਪਰ ਇੱਕ ਬਹੁਤ ਵੱਡੀ ਥ੍ਰੈਟ ਹੈਗੀ ਹੈ ਜਿਹੜੀ ਕਿ ਹੁਣ ਭਾਰਤ ਵੱਲੋਂ ਲਗਾਤਾਰ ਕੀਤੀ ਜਾ ਰਹੀ ਹੈ ਸੋ ਹੁਣ ਬਿਲਕੁਲ ਜਿਹੜਾ ਕਿ ਸੁਪਰੀਮ ਕੋਰਟ ਨੇ ਕਿਹਾ ਜੀ ਕਿ ਇਹ ਕਲੋਕ ਬੈਕ ਹੈਗਾ ਸੋ ਬਿਲਕੁਲ ਵੀ ਕਿਸੇ ਨੂੰ ਬੇਲ ਨਹੀਂ ਦਿੱਤੀ ਜਾਣੀ ਅਤੇ ਜੇਲ੍ਹ ਦਿੱਤੀ ਜਾਣੀ ਹੈ ਸੋ ਜੇਲ੍ਹ ਨਾਟ ਅ ਬੇਲ ਯੂਆਪਾ ਦੇ ਕਾਨੂੰਨਾਂ ਦੇ ਤਹਿਤ ਸੋ ਜਿਸ ਤਰੀਕੇ ਦੇ ਨਾਲ ਉੱਥੇ ਲੋਕਾਂ ਦੇ ਉੱਪਰ ਇਹ ਕੇਸ ਦਰਜ ਕੀਤੇ ਜਾ ਰਹੇ ਆ ਜਾਂ ਲੋਕਾਂ ਨੂੰ ਡਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਸੋ ਇਹੀ ਹੁੰਦੀ ਹੈ ਤਾਨਾਸ਼ਾਹੀ ਸਰਕਾਰਾਂ ਤਾਨਾਸ਼ਾਹੀ ਕੰਮ ਇਹੀ ਹੁੰਦਾ ਕਿ ਭਾਈ ਜਦੋਂ ਤੁਹਾਨੂੰ ਲੱਗੇ ਕਿ ਭਾਈ ਤੁਸੀਂ ਆਪਣੀ ਆਵਾਜ਼ ਚੁੱਕਣੀ ਹੈ ਅਤੇ ਜਦੋਂ ਤੁਸੀਂ ਆਪਣੀ ਆਵਾਜ਼ ਚੁੱਕਣ ਦੀ ਗੱਲ ਕਰੋ ਅਤੇ ਤੁਹਾਡੇ ਉੱਪਰ ਯੂਆਪਾ ਵਰਗੇ ਕਾਨੂੰਨ ਜਿਹੜੇ ਆ ਉਹ ਪਾ ਦਿੱਤੇ ਜਾਂਦੇ ਆ ਸੋ ਇਸ ਦੇ ਨਾਲ ਹੀ ਜਿਹੜੀ ਇੱਕ ਹੋਰ ਖਬਰ ਅਸੀਂ ਦੇਖਦੇ ਹਾਂ ਕਿ ਬੰਗਾਲ ਦੇ ਵਿੱਚੋਂ ਸਾਹਮਣੇ ਆਈ ਹੈ ਬੰਗਾਲ ਦੇ ਵਿੱਚ SSP ਜਿਹੜਾ ਕਿ ਇੱਕ ਸਿੱਖ ਨੌਜਵਾਨ ਜਸਪ੍ਰੀਤ ਸਿੰਘ ਦਾ ਮਾਮਲਾ ਜਿਹੜਾ ਉਹ ਸਾਹਮਣੇ ਆਇਆ ਬੰਗਾਲ ਦੇ ਵਿੱਚ ਮਮਤਾ ਬੈਨਰਜੀ ਹੋਰਾਂ ਦੀ ਸਰਕਾਰ ਹੈ ਮਮਤਾ ਬੈਨਰਜੀ ਜਿਹੜੇ ਆ ਕਿ ਬਿਲਕੁਲ ਭਾਰਤ ਤੋਂ ਬਾਗੀ ਹੋ ਕੇ ਚੱਲਦੇ ਆ BJP ਤੋਂ ਬਾਗੀ ਹੋ ਕੇ ਚੱਲਦੇ ਆ ਸੋ ਇਸ ਮਾਮਲੇ ਦੇ ਵਿੱਚ SSP ਜਸਪ੍ਰੀਤ ਸਿੰਘ ਹੋਰਾਂ ਨੇ ਇਸ ਪ੍ਰੋਟੈਸਟ ਨੂੰ ਕਾਊਂਟਰ ਕਰਨ ਦੇ ਲਈ ਪੁਲਿਸ ਫੋਰਸ ਦੀ ਅਗਵਾਈ ਕਰਦੇ ਪਏ ਸੀਗੇ ਜਿੱਥੇ ਕਿ BJP ਦੀ ਸਵਨਿੰਦਾ ਅਧਿਕਾਰੀ ਜਿਹੜੀ ਆ ਉਹਨੇ SSP ਨੂੰ ਖਾਲਿਸਤਾਨੀ ਕਹਿ ਕੇ ਬੁਲਾਇਆ ਔਰ ਇਸ ਮਾਮਲੇ ਦੇ ਵਿੱਚ SSP ਜਸਪ੍ਰੀਤ ਸਿੰਘ ਹੋਰਾਂ ਨੇ ਕਿਹਾ ਜੀ ਕਿ ਮੈਂ ਜੇ ਪੱਗ ਬੰਨੀ ਹੈ ਅਤੇ ਮੈਂ ਇੱਕ ਪੁਲਿਸ ਅਫਸਰ ਹਾਂ ਔਰ ਤੁਸੀਂ ਮੈਨੂੰ ਅੱਤਵਾਦੀ ਅਤੇ ਖਾਲਿਸਤਾਨੀ ਕਹਿ ਰਹੇ ਹੋ ਔਰ ਤੁਸੀਂ ਮੇਰੇ ਧਰਮ ਨੂੰ ਜਿਹੜਾ ਵਿੱਚ ਲੈ ਕੇ ਆ ਰਹੇ ਹੋ ਅਸੀਂ ਜਦੋਂ ਇਸ ਮਾਮਲੇ ਦੇ ਉੱਪਰ ਗੱਲ ਕਰਦੇ ਹਾਂ ਕਿਉਂਕਿ ਥੋੜ੍ਹਾ ਜਿਹਾ ਪਿੱਛੇ ਜਾਣਾ ਪੈਣਾ ਇੱਕ ਸਰਕੂਲਰ ਜਾਰੀ ਕੀਤਾ ਸੀਗਾ ਸਰਕਾਰੀ ਤੌਰ ਦੇ ਉੱਪਰ ਭਾਰਤੀ ਸਰਕਾਰੀ ਤੌਰ ਦੇ ਉੱਪਰ ਇੱਕ ਸਰਕੂਲਰ ਜਾਰੀ ਹੁੰਦਾ ਮਿਨਿਸਟਰੀ ਆਫ ਹੋਮ ਮਿਨਿਸਟਰੀ ਵੱਲੋਂ ਹੋਮ ਮਿਨਿਸਟਰੀ ਜਿਹੜੀ ਆ ਅਮਿਤ ਸ਼ਾਹ ਹੋਰਾਂ ਦੀ ਜਿਹੜੀ ਕਿ ਹੋਮ ਮਿਨਿਸਟਰੀ ਆ ਉਹਦੇ ਵੱਲੋਂ ਇੱਕ ਸਰਕੂਲਰ ਜਾਰੀ ਹੋਇਆ ਸੀਗਾ ਉਹਨਾਂ ਕਿਹਾ ਸੀਗਾ ਐਗਜ਼ੰਪਸ਼ਨ ਆਲ ਸਿੱਖਸ ਆਰ ਸੈਪਰੇਟਿਸਟ ਸਾਰੇ ਸਿੱਖ ਜਿਹੜੇ ਆ ਉਹ ਵੱਖਵਾਦੀ ਆ ਤੁਸੀਂ ਇਹ ਐਗਜ਼ੰਪਸ਼ਨ ਕਰਕੇ ਚੱਲਣੀ ਆ 8 ਸੂਬਿਆਂ ਦੀ ਗੱਲ ਕੀਤੀ ਸੀਗੀ 8 ਸੂਬਿਆਂ ਦੇ ਵਿੱਚ ਜਿਹਦੇ ਵਿੱਚ ਜੰਮੂ ਕਸ਼ਮੀਰ ਪੰਜਾਬ ਹਿਮਾਚਲ ਹਰਿਆਣਾ UP ਰਾਜਸਥਾਨ ਉੱਤਰਾਖੰਡ ਦਿੱਲੀ ਸੋ ਇਹਨਾਂ ਜਿਨ੍ਹਾਂ ਵੀ ਇਲਾਕਿਆਂ ਦੇ ਵਿੱਚ ਸਿੱਖ ਵੱਸਦੇ ਆ ਉਹਨਾਂ ਨੂੰ ਤੁਸੀਂ ਪਹਿਲੀ ਨਜ਼ਰ ਦੇ ਵਿੱਚ ਐਜ਼ ਏ ਖਾਲਿਸਤਾਨੀ ਦੇਖਣਾ ਐਜ਼ ਏ ਉਹਨਾਂ ਨੂੰ ਬਾਗੀ ਦੇਖਣਾ ਜੇ ਤੁਸੀਂ ਸਿੱਖ ਦੇਖਿਆ ਤਾਂ ਉਹਨਾਂ ਨੂੰ ਬਾਗੀ ਦੇਖਣਾ ਸੋ ਇਹ ਸਰਕੂਲਰ ਜਿਹੜਾ BJP ਦੀ ਸਰਕਾਰ ਨੇ ਕੱਢਿਆ ਸੀਗਾ ਸੋ ਉਸ ਸਰਕੂਲਰ ਦੇ ਉੱਪਰ ਇੱਕ ਵਾਰ ਫਿਰ ਅੱਜ BJP ਨੇ ਮੋਹਰ ਲਾਈ ਹੈ ਜਦੋਂ ਜਸਪ੍ਰੀਤ ਸਿੰਘ ਹੋਰਾਂ ਨੂੰ ਖਾਲਿਸਤਾਨੀ ਕਹਿ ਕੇ ਉਹਨਾਂ ਨੇ ਸੱਦਿਆ
ਸੋ ਇਸ ਗੱਲ ਦੇ ਉੱਪਰ ਹੁਣ ਜਸਪ੍ਰੀਤ ਸਿੰਘ ਹੋਰਾਂ ਨੂੰ ਮਾਣ ਹੋਣਾ ਚਾਹੀਦਾ। ਇਹੀ ਗੱਲ ਜਿਹੜੀ ਆ ਕਿ ਅੱਜ ਅਸੀਂ ਵਿਦੇਸ਼ਾਂ ਦੀ ਧਰਤੀ ਦੇ ਉੱਪਰ ਦੇਖਦੇ ਹਾਂ, ਅਸੀਂ ਇਹਨਾਂ ਵਿਦੇਸ਼ਾਂ ਦੇ ਮੁਲਕਾਂ ਦੇ ਵਿੱਚ, ਚਾਹੇ ਉਹ ਅਮੈਰੀਕਾ ਹੋਵੇ, ਚਾਹੇ ਕੈਨੇਡਾ ਹੋਵੇ, ਚਾਹੇ UK ਹੋਵੇ, ਚਾਹੇ ਯੂਰਪ ਦੇ ਮੁਲਕ ਜਿੱਥੇ ਕਿ ਸਿੱਖ ਵੱਸਦੇ ਆ, ਔਰ ਹਮੇਸ਼ਾ ਸਿੱਖਾਂ ਦੀ ਇਹ ਗੱਲ ਹੈ ਕਿ ਭਾਈ ਜੇ ਸਰਕਾਰ ਸਿੱਖਾਂ ਨੂੰ ਖਾਲਿਸਤਾਨੀ ਕਹਿੰਦੀ ਹੈ ਤਾਂ ਸਾਨੂੰ ਮਾਣ ਕਰਨਾ ਚਾਹੀਦਾ ਕਿ ਭਾਈ ਸਾਨੂੰ ਖਾਲਿਸਤਾਨੀ ਕਿਹਾ ਜਾ ਰਿਹਾ, ਸਾਨੂੰ ਖਾਲਿਸਤਾਨੀ ਉੱਪਰ ਹੋਣ ਉੱਪਰ ਮਾਣ ਹੋਣਾ ਚਾਹੀਦਾ। ਸੋ ਜਿਸ ਤਰ੍ਹਾਂ ਕਿ ਹੁਣ ਜਸਪ੍ਰੀਤ ਸਿੰਘ ਹੋਰਾਂ ਨੇ ਬਿਲਕੁਲ ਇਹ ਗੱਲ ਨੂੰ ਸਪਸ਼ਟ ਕੀਤਾ ਕਿ ਭਾਈ ਤੁਸੀਂ ਧਰਮ ਨੂੰ ਵਿੱਚ ਲੈ ਕੇ ਆਇਓ, ਕਿਉਂਕਿ ਇਹ ਧਰਮ ਜਿਹੜਾ ਸਿੱਖ ਧਰਮ ਜਿਹੜਾ ਉਹ ਖਾਲਿਸਤਾਨ ਦੇ ਨਾਲ ਉਹਨੂੰ ਜੋੜ ਕੇ ਉਹਨਾਂ ਨੇ ਦੱਸਿਆ, ਔਰ ਇਸ ਗੱਲ ਨੂੰ ਸਪਸ਼ਟ ਕੀਤਾ ਉਹਨਾਂ ਨੇ। ਉਹਨਾਂ ਨੇ ਵੀ ਮਾਣ ਕੀਤਾ ਕਿ ਭਾਈ ਠੀਕ ਹੈ, ਮੈਂ ਇਸ ਵੇਲੇ ਆਪਣੀ ਡਿਊਟੀ ਕਰਦਾ ਪਿਆ, ਪਰ ਜੇ ਤੁਸੀਂ ਸਾਨੂੰ ਇਸ ਕਰਕੇ ਟਾਰਗੇਟ ਕਰਦੇ ਹੋ, ਸਾਡੀ ਦਸਤਾਰ ਨੂੰ ਟਾਰਗੇਟ ਕਰਦੇ ਹੋ, ਤੁਹਾਡੇ ਕੋਲ ਕੋਈ ਅਧਿਕਾਰ ਨਹੀਂ ਗਾ। ਇਸ ਮਾਮਲੇ ਦੇ ਉੱਪਰ ਹੁਣ ਜਿਹੜੇ BJP ਦੇ ਨੁਮਾਇੰਦੇ ਬਣੇ ਹੋਏ ਆ, ਸਿਰਸਾ ਹੋ ਗਿਆ ਜਾਂ ਹੋਰ ਜਿਨ੍ਹਾਂ ਨੇ ਦਸਤਾਰਾਂ ਬੰਨੀਆਂ ਹੋਈਆਂ, ਔਰ BJP ਦੀ ਜਿਹੜੀ ਅੱਜ ਗੱਲ ਕਰਦੇ ਪਏ ਆ ਬਹੁਤ ਵੱਡੇ ਪੱਧਰ ਦੇ ਉੱਪਰ ਕਿ BJP ਜਿਹੜੀ ਆ ਉਹ ਸਿੱਖਾਂ ਦੀ ਬਹੁਤ ਵੱਡੇ ਪੱਧਰ ਦੇ ਉੱਪਰ ਨੁਮਾਇੰਦਗੀ ਕਰਦੀ ਪਈ ਆ। ਸੋ ਉਸ ਸਾਰੇ ਮਾਮਲੇ ਦੇ ਉੱਪਰ ਉਹਨਾਂ ਨੇ ਹੁਣ ਸਿਰਸਾ ਹੋਰਾਂ ਨੇ ਇਹ ਗੱਲ ਕੀਤੀ ਆ। ਮਨਜਿੰਦਰ ਸਿੰਘ ਸਿਰਸਾ ਜਿਹੜੇ ਕਿ BJP ਦੇ ਲੀਡਰ ਹੈਗੇ ਆ, ਔਰ ਕਿਸੇ ਸਮੇਂ ਮਨਜਿੰਦਰ ਸਿੰਘ ਸਿਰਸਾ ਹੋਰਾਂ ਨੇ ਇਹ ਸਹੁੰਆਂ ਖਾਧੀਆਂ ਸੀ ਕਿ ਅਸੀਂ ਆਪਣਾ ਸੀਸ ਕਟਵਾ ਦਿਆਂਗੇ ਪਰ ਝੁਕਾਂਗੇ ਨਹੀਂ। ਸੋ ਇਹਨਾਂ ਲੋਕਾਂ ਦੇ ਉੱਪਰ ਕਿੰਨਾ ਕੁ ਤੁਸੀਂ ਯਕੀਨ ਕਰ ਸਕਦੇ ਹੋ, ਕਿੰਨਾ ਕੁ ਇਤਬਾਰ ਕਰ ਸਕਦੇ ਹੋ, ਜਿਹੜੇ ਅੱਜ ਸਿੱਖਾਂ ਦੀ ਨੁਮਾਇੰਦਗੀ ਕਰਦੇ ਪਏ ਆ, ਵੱਡੇ ਵੱਡੇ ਸਿੱਖਾਂ ਨੂੰ ਲਿਜਾ ਕੇ ਉੱਥੇ ਉਹਨਾਂ ਦੇ ਨਾਲ ਪ੍ਰਧਾਨ ਮੰਤਰੀ ਮੋਦੀ ਹੋਰਾਂ ਦੇ ਨਾਲ ਤਸਵੀਰਾਂ ਕਰਵਾਈਆਂ ਜਾ ਰਹੀਆਂ ਇਹ ਦੱਸਣ ਵਾਸਤੇ ਕਿ ਜਿਹੜੀ ਕਿ BJP ਆ ਉਹ ਸਿੱਖਾਂ ਦੇ ਲਈ ਬਹੁਤ ਕੁਛ ਕਰਦੀ ਪਈ ਆ। ਜਦੋਂ ਵੀਰਵਾਲ ਦਿਵਸ ਦੀ ਗੱਲ ਆਉਂਦੀ ਹੈ ਉਹਨੂੰ ਬੜੇ ਵੱਡੇ ਪੱਧਰ ਦੇ ਉੱਪਰ ਇਹਨਾਂ ਨੇ ਪ੍ਰਚਾਰਿਆ ਕਿ ਦੇਖੋ ਜੀ BJP ਆਈ ਹੈ, ਵੀਰਵਾਲ ਦਿਵਸ ਦੀ ਗੱਲ ਕਰਦੀ ਪਈ ਹੈ। ਹੁਣ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਵੀਰਵਾਲ ਦਿਵਸ ਦੇ ਨਾਲ ਜੋੜ ਕੇ ਰੱਖ ਦਿੱਤਾ। ਸਾਰੀ ਦੁਨੀਆ ਦੇ ਵਿੱਚ ਵੀਰਵਾਲ ਦਿਵਸ ਦੇ ਉੱਪਰ ਇਹਨਾਂ ਨੇ ਬਹੁਤ ਵੱਡੇ ਪੱਧਰ ਦੇ ਉੱਪਰ ਪ੍ਰਚਾਰ ਜਿਹੜੇ ਆ ਉਹ ਕੀਤੇ ਸੀਗੇ। ਹੁਣ ਮਨਜਿੰਦਰ ਸਿੰਘ ਸਿਰਸਾ ਜਿਹੜਾ ਉਹ ਇਸ ਪੁਲਿਸ ਅਧਿਕਾਰੀ ਨੂੰ ਇਹ ਹਦਾਇਤਾਂ ਦਿੰਦਾ ਪਿਆ ਕਿ ਭਾਈ ਤੂੰ ਆਪਦੀ ਡਿਊਟੀ ਕਰ, ਅਤੇ ਫਿਰ ਕੀ ਮਨਜਿੰਦਰ ਸਿੰਘ ਸਿਰਸਾ ਨੇ ਆਪਣੀ ਇਸ BJP ਨੂੰ ਅਤੇ BJP ਦੇ ਨੁਮਾਇੰਦੇ ਨੂੰ ਕਿਹਾ ਕਿ ਭਾਈ ਤੁਹਾਡੇ ਕੋਲ ਕੀ ਅਧਿਕਾਰ ਹੈ ਕਿ ਤੁਸੀਂ ਫਿਰ ਇਸ ਅਧਿਕਾਰੀ ਦੀ ਦਸਤਾਰ ਦੇ ਉੱਪਰ ਉਂਗਲ ਉਹਨਾਂ ਨੂੰ ਖਾਲਿਸਤਾਨੀ ਕਹੋ। ਸੋ ਖਾਲਿਸਤਾਨ ਜਿਹੜਾ ਕਿ ਉਹ ਕੋਈ ਹਊਆ ਨਹੀਂ ਗਾ, ਕੋਈ ਟੈਰਰਿਜ਼ਮ ਨਹੀਂ ਗਾ। ਅੱਜ ਦੁਨੀਆ ਦੇ ਵਿੱਚ ਅੰਤਰਰਾਸ਼ਟਰੀ ਪੱਧਰ ਦੇ ਉੱਪਰ ਖਾਲਿਸਤਾਨ ਦੀ ਗੱਲ ਜਿਹੜੀ ਆ ਉਹ ਕੀਤੀ ਜਾ ਸਕਦੀ ਹੈ। ਖਾਲਿਸਤਾਨ ਇੱਕ ਪੋਲੀਟੀਕਲ ਕੈਂਪੇਨ ਹੈ, ਇੱਕ ਰਾਜਨੀਤਿਕ ਮੁਹਿੰਮ ਹੈ ਖਾਲਿਸਤਾਨ, ਜਿਸ ਦੇ ਉੱਪਰ ਕਿ ਤੁਸੀਂ ਬੜੇ ਮਾਣ ਦੇ ਨਾਲ ਆਪਣੀ ਗੱਲ ਜਿਹੜੀ ਆ ਉਹ ਦੁਨੀਆ ਦੇ ਵਿੱਚ ਰੱਖ ਸਕਦੇ ਹੋ। ਗਲੋਬਲ ਦੁਨੀਆ ਭਰ ਦੇ ਵਿੱਚ ਖਾਲਿਸਤਾਨ ਰੈਫਰੈਂਡਮ ਚੱਲਦਾ ਪਿਆ। UK ਦੇ ਵਿੱਚ 2021 ਦੇ ਵਿੱਚ ਖਾਲਿਸਤਾਨ ਰੈਫਰੈਂਡਮ ਦੀ ਜਿਹੜੀ ਆ ਸ਼ੁਰੂਆਤ ਹੁੰਦੀ ਆ। ਜਿਨੇਵਾ ਦੇ ਵਿੱਚ, ਸਵਿਟਜ਼ਰਲੈਂਡ ਦੀ ਜਿਨੇਵਾ ਦੇ ਵਿੱਚ ਖਾਲਿਸਤਾਨ ਰੈਫਰੈਂਡਮ ਦਾ ਦੂਸਰਾ ਮੁਲਕ ਜਿਹੜਾ ਜਿਹਦੇ ਵਿੱਚ ਵੋਟਾਂ ਪਈਆਂ ਸੀ। ਉਸ ਤੋਂ ਬਾਅਦ ਇਟਲੀ ਦੇ ਵਿੱਚ ਤਕਰੀਬਨ 6 ਸੂਬਿਆਂ ਦੇ ਵਿੱਚ, 6 ਪ੍ਰੋਵਿੰਸ ਦੇ ਵਿੱਚ ਜਿਹੜੀਆਂ ਵੋਟਾਂ ਪਈਆਂ ਵੱਖ ਵੱਖ ਪੜਾਅ ਦੇ ਵਿੱਚ, ਇਟਲੀ ਦੇ ਵਿੱਚ ਵੋਟਾਂ ਹੋਈਆਂ। ਉਸ ਤੋਂ ਬਾਅਦ ਕੈਨੇਡਾ ਦੇ ਵਿੱਚ ਵੋਟਾਂ ਜਿਹੜੀਆਂ 5 ਪੜਾਅ ਦੇ ਵਿੱਚ, ਕੈਨੇਡਾ ਦੇ ਵਿੱਚ ਵੋਟਾਂ ਜਿਹੜੀਆਂ ਉਹ ਮੁਕੰਮਲ ਹੋਈਆਂ। 3 ਪੜਾਅ ਦੀਆਂ ਵੋਟਾਂ ਜਿਹੜੀਆਂ ਉਹ ਆਸਟ੍ਰੇਲੀਆ ਦੇ ਵਿੱਚ ਮੁਕੰਮਲ ਹੋ ਚੁੱਕੀਆਂ, ਔਰ ਦੂਸਰਾ ਪੜਾਅ ਜਿਹੜਾ ਉਹ 31 ਮਾਰਚ ਨੂੰ ਜਿਹੜਾ ਕਿ ਕੈਲੀਫੋਰਨੀਆ ਦੇ ਅਮੈਰੀਕਾ ਦੇ ਵਿੱਚ ਹੋਣ ਜਾ ਰਹੀ ਹੈ। ਸੋ ਦੁਨੀਆ ਜਿਹੜੀ ਆ ਉਹ ਖਾਲਿਸਤਾਨ ਦੀ ਇਸ ਕੈਂਪੇਨ ਨੂੰ ਇੱਕ ਪੋਲੀਟੀਕਲ ਮੂਵਮੈਂਟ ਮੰਨਦੀ ਹੈ ਕਿ ਭਾਈ ਸਿੱਖ ਜਿਹੜੇ ਆ ਆਪਣੇ ਰਾਜ ਭਾਗ ਦੀ ਗੱਲ ਕਰਦੇ ਪਏ ਆ, ਸਿੱਖ ਜਿਹੜੇ ਆ ਉਹ ਡੈਮੋਕ੍ਰੈਟਿਕਲੀ ਆਪਣੀ ਗੱਲਬਾਤ ਜਿਹੜੀ ਆ ਦੁਨੀਆ ਦੇ ਪੱਧਰ ਦੇ ਉੱਪਰ ਰੱਖਦੇ ਪਏ ਆ। ਸੋ ਜਿਸ ਦੇ ਉੱਪਰ ਭਾਰਤ ਵੱਲੋਂ ਲਗਾਤਾਰ ਦੁਨੀਆ ਭਰ ਦੇ ਵਿੱਚ ਪ੍ਰਚਾਰ ਕੀਤਾ ਜਾ ਰਿਹਾ ਕਿ ਜੀ ਖਾਲਿਸਤਾਨ ਜਿਹੜੀ ਆ ਉਹ ਇੱਕ ਟੈਰਰਿਜ਼ਮ ਹੈਗੀ ਹੈ। ਸੋ ਇਹ ਜਿਹੜਾ ਇੱਕ ਗਵਾਰਾ ਬਣਾਇਆ ਸੀਗਾ, ਇੱਕ ਜਿਹੜਾ ਹਊਆ ਬਣਾਇਆ ਹੋਇਆ ਸੀਗਾ ਕਿ ਖਾਲਿਸਤਾਨ ਜਿਹੜਾ ਉਹ ਟੈਰਰਿਜ਼ਮ ਹੈਗਾ, ਖਾਲਿਸਤਾਨ ਦੀ ਜਿਹੜਾ ਗੱਲ ਕਰੇਗਾ ਉਹ ਟੈਰਰਿਸਟ ਹੋਏਗਾ। ਸੋ ਅੱਜ ਦੁਨੀਆ ਭਰ ਦੇ ਵਿੱਚ ਜਦੋਂ ਅਸੀਂ ਦੇਖਦੇ ਹਾਂ ਕਿ ਖਾਲਿਸਤਾਨ ਦੀ ਗੱਲ ਕਰਨ ਵਾਲਿਆਂ ਨੂੰ ਦੁਨੀਆ ਦੇ ਕਿਸੇ ਵੀ ਇੱਕ ਭਾਰਤ ਨੂੰ ਛੱਡ ਕੇ, ਇੱਕ ਭਾਰਤ ਮੁਲਕ ਨੂੰ ਛੱਡ ਕੇ ਜਿਹੜਾ ਕਿ ਆਪਣੇ ਆਪ ਨੂੰ ਡੈਮੋਕ੍ਰੇਸੀ ਕਹਿੰਦਾ, ਉਸ ਮੁਲਕ ਨੂੰ ਛੱਡ ਕੇ ਅਤੇ ਦੁਨੀਆ ਦੇ ਕਿਸੇ ਵੀ ਮੁਲਕ ਦੇ ਵਿੱਚ ਜੇ ਅਸੀਂ ਗੱਲ ਕਰੀਏ ਤਾਂ ਖਾਲਿਸਤਾਨ ਦੀ ਗੱਲ ਕਰਨ ਵਾਲਿਆਂ ਦੇ ਉੱਪਰ ਕੋਈ ਮਾਮਲਾ ਦਰਜ ਨਹੀਂ ਗਾ, ਕਿਸੇ ਤਰੀਕੇ ਦੀ ਰੋਕ ਟੋਕ ਨਹੀਂ ਗੀ। ਜਿਸ ਤਰੀਕੇ ਦੇ ਨਾਲ ਭਾਰਤ ਨੇ ਲਗਾਤਾਰ ਇਹ ਗੱਲਾਂ ਜਿਹੜੀਆਂ ਪ੍ਰਚਾਰੀਆਂ, ਜੀ ਵਕੀਲ ਗੁਰਪਤਵੰਤ ਸਿੰਘ ਪੰਨੂ ਜਿਹੜੇ ਆ ਉਹ ਅੱਤਵਾਦੀ ਹੈਗੇ ਆ, ਭਾਰਤ ਵੱਲੋਂ ਡਿਜ਼ਿਗਨੇਟ ਕੀਤੇ ਹੋਏ ਆ, ਟੈਰਰਿਸਟ ਐਲਾਨਿਆ ਹੋਇਆ,
उन्होंने कहा जी कि तुहाडे जिहड़े कानून हैगे आ युआपा का जिहड़ा कानून है उन्होंने यूनाइटेड नेशनस नहीं मनदी उन्होंने अमेरिका जिहड़ा युआपा के कानून नहीं मनदा यूके जिहड़ा युआपा के कानून नहीं मनदा जिहड़े यूरोपियन कंट्रियां जिहड़े मुल्क डेमोक्रेसी हैगे आ वो देश जिहड़े आ वो युआपा के कानून नहीं मनदे पे क्योंकि इस कानून ड्रकोनियन लॉ जिहड़ा वो मनिया जा रहा सो जिस दे तहत हुण खालिस्तान जिस तरीके दे नाल हउआ बना के पेश किया और इस वेले जिहड़ा कि हुण फॉर्मल प्रोटेस्ट जिहड़े आ पंजाब दे विच लगातार चलते पे आ फॉर्मल प्रोटेस्ट इत्थे यूरोप के कई मुल्कों के फॉर्मल प्रोटेस्ट चलते पे आ फ्रांस के फॉर्मल प्रोटेस्ट जिहड़ा वो चलता पे आ असी पिछले दिनों दे विच तस्वीर देखियां कि फ्रांस के वड्डे वड्डे जिहड़े ट्रैक्टर सीगे उन्हां दे विच मिट्टी भर के हैल भर के जिहड़ा कि सरकारी बिल्डिंगां दे अगे सुट दिता गया किसी ने उन्हां किसानां दे उपर डांग नहीं चलाई किसी ने उन्हां दे उपर अथरू गैस के गोले नहीं चलाए किसी एक किसान की जिहड़ी है वह जान जान की खबर जिहड़ी आ वह ना फ्रांस तो बाहर आई है जर्मनी दे विच जिहड़े आ वह फॉर्मर प्रोटेस्ट जिहड़े आ पिछले दिनों दे विच चले आ पर हुण जिहड़ा फॉर्मर प्रोटेस्ट की गल पंजाब दे विच होई आ हुण इह जिहड़ा प्रोटेस्ट है बिल्कुल पंजाब दे विच और पिछली बार भी जिहड़ा प्रोटेस्ट सीगा वह पंजाब दा सीगा बाद विच दूजे सूबियां दे कुछ जिहड़ियां जथेबंदियां आ के रलियां सीगियां अज फिर खबर आ रही है जी कि यूपी तो राकेश टिकैत होरां ने भी कॉल दित्ती है जी कि असी यूपी तो जिहड़ा नोएडा दा ते नोएडा दा जिहड़ा बॉर्डर हैगा दिल्ली दा ते यूपी दा बॉर्डर है उस बॉर्डर नूं असी आगे उस बॉर्डर दे उपर जाके असी कट करांगे पर कह रहे हैं जी कि एन मौके दे उपर भारत के प्रधानमंत्री मोदी होर ने एक लैटर कढ़ी है यूपी के लोगों को कहा जी कि असी तुहाडी जिहड़ी 8% वधा दिंदे आ एम एस पी जिहड़ी गन्ने दे उपर जिहड़ी तुहाडी कीमत है ते लोकां ने घरां दे विच बह गए जी असी प्रोटेस्ट करन दे लई नहीं जाणा सो पंजाब 2020 दे विच वी पंजाब खड़ा होया सीगा जिस वेले हिंदुस्तान दे अगे कोई खड़ा होया या मजलूमां दी आवाज़ दे अगे कोई खड़ा होया ते ओह सिर्फ ते सिर्फ पंजाब सीगा आ पंजाब दे लोक जिहड़े आ इह पंजाब दी होंद दी गल करन वास्ते गए आ पंजाब दी होंद दी गल आ उत्थे किसानां नूं जिहड़ियां किसान जथेबंदियां जिहड़े कामरेड हैगे आ उह लगे होए आ कि जी असीं गलबात कर लैंदे आ असीं उहनां दे नाल बैठ लैंदे आ कोई ना कोई जिहड़ा रस्ता कढ लवांगे कि भई माड़ी मोटी जिहड़ी आ गलबात निकल आए कुछ गल्लां उह मन लैण कुछ गल्लां असीं मन लईए जदों पिछली वारी फार्मर प्रोटेस्ट शुरू होया ते जिस वेले नवंबर दे विच प्रधानमंत्री होर प्रधानमंत्री मोदी होर ने इन्हां कानूनों वापस लिया सीगा चंगी तरह तुसीं जाणदे हो कि 31 अक्तूबर 2021 नूं यूके दे विच जदों खालिस्तान रेफरेंडम दीआं वोटां हुंदीआं ते उस तों पहलां यूके दे विच मौजूद सीगा प्रधानमंत्री मोदी और यूके दे उस समें दे प्राइम मिनिस्टर जॉनसन बोरिस दे नाल उन्होंने गलबात की प्रधानमंत्री मोदी होरां ने कहा कि भई आ जिहड़ियां वोटां यूके दे विच हो रही इन्हां वोटां नूं किसे ना किसे तरीके दे नाल रोक दिता जाए पर जदों वह वोटां रोकण दे विच नाकामयाब होए तो उस मुहिम नूं देखदिआं प्रधानमंत्री मोदी ने भारत दे विच जा के उन्हां दीआं जिहड़ीआं एजेंसियां सीगीआं उन्होंने दस्सिया कि भई जे देश बचिआ तो कानून फिर बना लवांगे कि जे देश ही ना बचिआ तो कानून बना के किहदे उपर रखणे आ सो जिहड़ी मूवमेंट इस वेले दिन बर दिन वधदी पई आ उस मूवमेंट नूं डिफ्यूज़ करन दे लई खालिस्तान की इस मूवमेंट नूं डिफ्यूज़ करन दे लई इह इस वेले बिल्कुल ठीक समा कि असीं इन्हां तिन कानूनां नूं वापस लै लईए और प्रधानमंत्री मोदी होरां ने यह गल जिहड़ी आ इह मीडिया दे विच आ के कही सीगी कि यह कानून जिहड़े आ असीं किसानां दे फायदे लई बनाए सीगे पर कुछ लोग जिहड़े आ कुछ लोगों नूं इह कानून जिहड़े आ समझ नहीं आए जिस करके हुण मैं इह तिन कानून जिहड़े आ असीं वापस लैण दा फैसला किया सो उस समय इह किसानां दे नाल कमिटमेंट कीती सीगी कि एम एस पी दा कानून बनाया जाएगा और जे असीं हुण पंजाब दे विच हकूमत करन वाली सरकार दी गल कर लईए आम आदमी पार्टी दी भगवंत मान होरां दी जे असीं गल कर लईए तो भगवंत मान ये गल कह रहे हैं कि भई असीं तुहानूं एम एस पी देंगे भगवंत मान दी एम एस पी जिहड़ी है वह उन्होंने साढ़े नाल वादा कीता सीगा कि भगवंत मान होरां जिहड़ी आ आम आदमी पार्टी या मुख्यमंत्री केजरीवाल जिहड़ा हैगा वह एम एस पी पंजाब नूं देगा पंजाब दे किसानां दे लई खड़े होणगे पंजाब दे किसानां दे लई वह तुरनगे हर तरह की गल जिहड़ी आ किसान जिहड़े आ वह लैके आउणगे
ਪਰ ਅੱਜ ਉਹੀ ਭਗਵੰਤ ਮਾਨ ਉਹੀ ਆਮ ਆਦਮੀ ਪਾਰਟੀ ਪਿਛਲੇ ਲੰਬੇ ਸਮੇਂ ਤੋਂ ਪੰਜਾਬ ਦੇ ਲੋਕਾਂ ਦੇ ਨਾਲ ਉਸੇ ਤਰੀਕੇ ਦੇ ਨਾਲ ਡਰਕੋਨੀਅਨ ਕਾਨੂੰਨਾਂ ਦੇ ਤਹਿਤ ਮਾਮਲੇ ਦਰਜ ਕਰਦੀ ਪਈ ਹੈ। ਬੇਸ਼ੱਕ ਇਹ ਕਿਹਾ ਜਾ ਰਿਹਾ ਜੀ ਕਿ ਪੰਜਾਬ ਦੀ ਪੁਲਿਸ ਜਿਹੜੀ ਆ ਉਹ ਕੋਈ ਐਕਟੀਵਿਟੀ ਨਹੀਂ ਕਰੇਗੀ, ਪਰ ਪੰਜਾਬ ਦੀ ਪੁਲਿਸ ਨੇ ਬਚਾਉਣ ਦਾ ਵੀ ਕੁਛ ਨਹੀਂ ਕੀਤਾ। ਹੁਣ ਹਰਿਆਣੇ ਦੀ ਪੁਲਿਸ ਜਿਹੜੀ ਆ ਉਹ ਪੰਜਾਬ ਦੇ ਵਿੱਚ ਐਂਟਰ ਹੁੰਦੀ ਆ, ਪੰਜਾਬ ਦੇ ਕਿਸਾਨਾਂ ਦੇ ਉੱਪਰ ਆ ਕੇ ਅਥਰੂ ਗੈਸ ਦੇ ਗੋਲੇ ਚਲਾਉਂਦੀ ਆ, ਗੋਲੀਆਂ ਚਲਾ ਦਿੰਦੀ ਆ, ਇੱਕ ਕਿਸਾਨ ਨੂੰ ਸ਼ਹੀਦ ਕਰ ਦਿੰਦੀ ਆ, ਕਤਲ ਕਰ ਦਿੰਦੀ ਆ, ਅਤੇ ਭਗਵੰਤ ਮਾਨ ਹੁਣੀ ਕੀ ਕਰਦੇ ਆ। ਸੋ ਜਿਸ ਤਰ੍ਹਾਂ ਕਿ ਦੀਪ ਸਿੱਧੂ ਦੀ ਗੱਲ ਫਿਰ ਇੱਕ ਵਾਰ ਦੁਰਹਾਨੀ ਜਿਹੜੀ ਆ ਇੱਥੇ ਬਣਦੀ ਆ, ਉਹਨੇ ਕਿਹਾ ਜੀ ਕਿ ਭਗਵੰਤ ਮਾਨ ਅਤੇ ਜਿਹੜੀ ਆਮ ਆਦਮੀ ਪਾਰਟੀ ਆ ਇਹ ਬੀਜੇਪੀ ਦੀ ਬੀ ਟੀਮ ਦਾ ਕੰਮ ਕਰਦੀ ਪਈ ਆ, ਸੋ ਇਹ ਘਿਓ ਖਿਚੜੀ ਹੈਗੇ ਆ ਦੋਵੇਂ। ਸੋ ਜਿਸ ਤਰੀਕੇ ਦੇ ਨਾਲ ਜਦੋਂ ਉਹਨੇ ਇਹ ਲਫ਼ਜ਼ ਦੁਹਰਾਏ ਸੀ ਦੀਪ ਸਿੱਧੂ ਨੇ ਕਿ ਜਿਸ ਤਰੀਕੇ ਦੇ ਨਾਲ ਬੇਅੰਤ ਸਿੰਘ ਹੋਰਾਂ ਨੇ ਆਪਣੀ ਸਰਕਾਰ ਦੇ ਸਮੇਂ ਦੇ ਵਿੱਚ ਪੰਜਾਬ ਦੇ ਨੌਜਵਾਨਾਂ ਦਾ ਘਾਣ ਕੀਤਾ, ਕਤਲੋਗਾਰਤ ਕੀਤੀ ਹੈ, ਸੋ ਉਸੇ ਤਰੀਕੇ ਦੇ ਨਾਲ ਭਗਵੰਤ ਮਾਨ ਜਿਹੜੇ ਆ ਉਹ ਬੇਅੰਤ ਸਿੰਘ ਹੋਰਾਂ ਦਾ ਦੂਸਰਾ ਰੂਪ ਬਣਨਗੇ। ਪੰਜਾਬ ਦੇ ਵਿੱਚ ਨੌਜਵਾਨਾਂ ਦੀ ਕਤਲੋਗਾਰਤ ਜਿਹੜੀ ਆ ਉਹ ਇਸੇ ਤਰੀਕੇ ਨਾਲ ਚੱਲਣੀ ਆ। ਜਦੋਂ ਅਸੀਂ ਦੇਖਦੇ ਹਾਂ ਕਿ ਪੰਜਾਬ ਦੇ ਵਿੱਚ ਪਿਛਲੇ 1.5 ਸਾਲ ਦੀ ਇਸ ਸਰਕਾਰ ਦੀ ਵਿੱਚ ਕਿੰਨੇ ਨੌਜਵਾਨ ਜਿਹੜੇ ਐਨਕਾਊਂਟਰਾਂ ਦੇ ਵਿੱਚ ਕਤਲ ਕਰ ਦਿੱਤੇ ਗਏ ਆ, ਹੁਣ ਕਿਸਾਨਾਂ ਦੇ ਨਾਲ ਕੀ ਕੀਤਾ ਜਾ ਰਿਹਾ, ਹੁਣ ਇੱਕ ਵਾਰ ਫਿਰ ਜਿਹੜੀ ਕਿ ਇੱਕ ਕੈਬਨਿਟ ਦੀ ਮੰਤਰੀ ਹੈਗੀ ਆ ਅਨਮੋਲ ਗਗਨ ਮਾਨ ਜਿਹੜੀ ਕੈਬਨਿਟ ਦੀ ਮੰਤਰੀ ਆ ਪੰਜਾਬ ਦੀ, ਉਹਦੀਆਂ ਵੀਡੀਓ ਇੱਕ ਵਾਰ ਫਿਰ ਜਿਹੜੀਆਂ ਵਾਇਰਲ ਹੋ ਰਹੀਆਂ, ਉਹ ਕਹਿ ਰਹੀ ਹੈ ਕਿ ਜਿਸ ਦਿਨ ਸਾਡੀ ਸਰਕਾਰ ਆਏਗੀ ਅਸੀਂ ਸਭ ਤੋਂ ਪਹਿਲਾਂ MSP ਦੇਵਾਂਗੇ। ਭਗਵੰਤ ਮਾਨ ਕਹਿ ਰਹੇ ਆ ਜੀ ਕਿ ਜਿਸ ਵੇਲੇ ਪੰਜਾਬ ਦੇ ਵਿੱਚ ਇਲੈਕਸ਼ਨ ਕੈਂਪੇਨ ਚੱਲਦੀ ਸੀ ਕਿ ਭਾਈ ਜਿਸ ਦਿਨ ਸਾਡੀ ਸਰਕਾਰ ਬਣਾਉਂਗੇ ਅਸੀਂ ਸਾਰੀਆਂ ਫਸਲਾਂ ਜਿਹੜੀਆਂ ਉਹ MSP ਦੇ ਉੱਪਰ ਚੁੱਕਾਂਗੇ, ਅਸੀਂ ਨਹੀਂ ਦਿੱਲੀ ਦੀ ਸਰਕਾਰ ਵੱਲ ਦੇਖਣਾ, ਅਸੀਂ ਪੰਜਾਬ ਦੀ ਸਰਕਾਰ ਜਿਹੜੀ ਆ ਉਹ ਆਪ MSP ਦੇ ਉੱਪਰ ਜਿਹੜੀਆਂ ਇਹ ਫਸਲਾਂ ਚੁੱਕੇਗੀ। ਹੁਣ ਕਿੱਥੇ ਆ ਪੰਜਾਬ ਦੀ ਸਰਕਾਰ, ਹੁਣ ਕਿੱਥੇ ਆ ਭਗਵੰਤ ਮਾਨ ਵੱਲੋਂ ਕੀਤੇ ਹੋਏ ਵਾਅਦੇ। ਸੋ ਇਹ ਗੱਲ ਜਿਹੜੀ ਆ ਪਿਛਲੇ ਸਮੇਂ ਦੇ ਵਿੱਚ ਜਿਹੜੀਆਂ ਵਿਦੇਸ਼ਾਂ ਦੇ ਵਿੱਚ ਬੈਠੀਆਂ ਜਥੇਬੰਦੀਆਂ, ਚਾਹੇ ਉਹ ਸਿੱਖ ਸੰਸਥਾਵਾਂ, ਚਾਹੇ ਉਹ ਉਹਨਾਂ ਨੇ ਬਿਲਕੁਲ ਇਹ ਗੱਲਾਂ ਸਪਸ਼ਟ ਕੀਤੀਆਂ ਸੀਗੀਆਂ ਕਿ ਭਾਈ ਇਹ ਕੁਰਸੀ ਚੇਂਜ ਹੋ ਰਹੀ ਆ, ਕੁਰਸੀ ਦੇ ਉੱਪਰ ਬੈਠਣ ਵਾਲੇ ਸਿਰਫ ਸ਼ਕਲਾਂ ਚੇਂਜ ਹੋ ਰਹੀਆਂ, ਉੱਥੇ ਹੋਰ ਕੁਛ ਨਹੀਂ ਚੇਂਜ ਹੋ ਰਿਹਾ। ਸੋ ਕੀ ਹਨ ਮੌਜੂਦਾ ਕਿਸਾਨ ਅੰਦੋਲਨ ਦੀਆਂ ਮੁੱਖ ਮੰਗਾਂ, ਹੁਣ ਮੰਗਾਂ ਕੀ ਆ, ਕਿਹੜੀਆਂ ਇਹ ਨਵੀਆਂ ਮੰਗਾਂ ਤਾਂ ਨਹੀਂ ਗੀਆਂ, ਇਹ ਮੰਗਾਂ ਅੱਜ ਤੋਂ 5 ਸਾਲ ਪਹਿਲਾਂ ਵੀ ਇਹੀ ਮੰਗਾਂ ਸੀਗੀਆਂ, ਅੱਜ ਤੋਂ 4 ਸਾਲ ਪਹਿਲਾਂ ਵੀ ਇਹੀ ਮੰਗਾਂ ਸੀਗੀਆਂ, ਅਤੇ ਅੱਜ ਤੋਂ 10 ਸਾਲ ਪਹਿਲਾਂ ਵੀ ਇਹੀ ਮੰਗਾਂ ਸੀਗੀਆਂ। ਸਵਾਮੀਨਾਥਨ ਕਮਿਸ਼ਨ ਦੀਆਂ ਜਿਹੜੀਆਂ ਮੁਤਾਬਕ ਫਸਲਾਂ ਦੀ ਜਿਹੜੀ ਹੈ ਘੱਟੋ ਘੱਟ ਸਮਰਥਨ ਮੁੱਲ ਦੀ ਕਾਨੂੰਨ ਦੀ ਗਰੰਟੀ ਬਣਾਈ ਜਾਏ, ਲੈਂਡ ਐਕੁਆਇਰ ਐਕਟ 2013 ਨੂੰ ਕੌਮੀ ਪੱਧਰ ਦੇ ਉੱਪਰ ਲਾਗੂ ਕਰਨ ਅਤੇ ਜ਼ਮੀਨ ਐਕੁਆਇਰ ਕਰਨ ਬਾਰੇ ਕਿਸਾਨਾਂ ਦੀ ਲਿਖਤੀ ਸਹਿਮਤੀ ਅਤੇ ਕੁਆਂਟਰ ਰੇਟ ਦੇ 4 ਗੁਣਾ ਭਾਅ ਜਿਹੜਾ ਉਹ ਦੇਣਾ, ਉਸ ਤੋਂ ਬਾਅਦ 700 ਰੁਪਇਆ ਦਿਹਾੜੀ ਮੁਤਾਬਕ 200 ਦਿਨ ਦੇ ਰੋਜ਼ਗਾਰ ਦੀ ਗਰੰਟੀ ਜਿਹੜੀ ਆ ਉਹ ਦਿੱਤੀ ਜਾਏ, ਕਿਸਾਨਾਂ ਅਤੇ ਮਜ਼ਦੂਰਾਂ ਦੀਆਂ ਜਿਹੜਾ ਕਰਜ਼ਾ ਉਹਦੀ ਮਾਫ਼ੀ ਕੀਤੀ ਜਾਏ, ਲਖੀਮਪੁਰ ਖੀਰੀ ਕਾਂਡ ਦੇ ਜ਼ਿੰਮੇਵਾਰ ਲੋਕਾਂ ਨੂੰ ਸਜ਼ਾਵਾਂ ਦਿੱਤੀਆਂ ਜਾਣ। ਹੁਣ ਲਖੀਮਪੁਰ ਖੀਰੀ ਕਾਂਡ ਕੀ ਹੈਗਾ, ਲਖੀਮਪੁਰ ਖੀਰੀ ਜਿਹੜਾ ਕਾਂਡ ਹੈਗਾ ਉਹਦੇ ਵਿੱਚ ਜਿਸ ਵੇਲੇ ਹੋਮ ਮਿਨਿਸਟਰ ਅਜੇ ਕੁਮਾਰ ਮਿਸ਼ਰਾ ਜਿਹੜੇ ਆ ਉਹ ਉਹਨਾਂ ਦਾ ਪੁੱਤਰ ਆਪਣੀ ਗੱਡੀ ਦੇ ਉੱਪਰ ਬੈਠ ਕੇ 4 ਕਿਸਾਨਾਂ ਨੂੰ ਕਤਲ ਕਰ ਦਿੰਦਾ, ਆਪਣੀ ਕਾਰ ਥੱਲੇ ਦਰੜ ਦਿੰਦਾ, ਅਤੇ ਉਸ ਮਾਮਲੇ ਦੇ ਵਿੱਚ ਕਿਸੇ ਨੂੰ ਅਜੇ ਤੱਕ ਕੋਈ ਸਜ਼ਾ ਨਹੀਂ ਹੋਈ। ਉਸ ਸਮੇਂ ਵੀ ਬਿਲਕੁਲ ਪੰਜਾਬ ਦੇ ਲੋਕਾਂ ਨੇ ਕਿਹਾ ਸੀਗਾ ਕਿ ਭਾਈ ਇਹ ਤੁਹਾਡੇ ਨਾਲ ਧੋਖਾ ਕਰਦੇ ਪਏ ਆ। ਉਸ ਵੇਲੇ ਰਾਕੇਸ਼ ਟਕੈਤ ਅਤੇ ਇੱਕ ਜਿਹੜਾ ਯਾਦਵ ਸੀਗਾ, ਯਾਦਵ ਜਿਹੜਾ ਸੀ ਰਾਕੇਸ਼ ਟਕੈਤ ਅਤੇ ਇੱਕ BJP ਦਾ ਸ਼ਿਵਰਾਜ ਕਾਕੇ, ਸੋ ਇਹਨਾਂ ਲੋਕਾਂ ਨੇ ਉਹਨਾਂ ਦੇ ਘਰਾਂ ਦੇ ਵਿੱਚ ਜਾ ਕੇ ਉਹਨਾਂ ਨੂੰ ਪ੍ਰੈਸ਼ਰਾਈਜ਼ ਕਰਕੇ ਕਿ ਭਾਈ ਅਸੀਂ ਤੁਹਾਡਾ ਸਮਝੌਤਾ ਕਰਾ ਦਿੰਦੇ ਹਾਂ, ਇੰਨੀ ਕੰਪਨਸੇਸ਼ਨ ਦਵਾ ਦਿੰਦੇ ਹਾਂ। ਸੋ ਉਹ ਕੰਪਨਸੇਸ਼ਨ ਦਵਾਉਣ ਦੇ ਚੱਕਰਾਂ ਦੇ ਵਿੱਚ ਗੱਲਾਂ ਬਾਤਾਂ ਕਰਨ ਦੇ ਵਿੱਚ ਉਹ ਵੀ ਜਿਹੜੀ ਕਿ ਲਖੀਮਪੁਰ ਖੇਰੀ ਦੇ ਮਾਮਲੇ ਨੂੰ ਇਹਨਾਂ ਨੇ ਠੰਡੇ ਵਸਤੇ ਦੇ ਵਿੱਚ ਪਾ ਦਿੱਤਾ ਸੀਗਾ। ਸੋ ਇਹ ਗੱਲ ਹੁਣ ਪੰਜਾਬ ਦੇ ਲੋਕਾਂ ਨੂੰ, ਸਿੱਖਾਂ ਨੂੰ ਇਹ ਸਮਝ ਨਹੀਂ ਪੈਣੀ ਆ ਕਿ ਭਾਈ ਹਿੰਦੁਸਤਾਨ ਦੇ ਇਸ ਕਾਨੂੰਨ ਦੇ ਵਿੱਚ ਉਹਨਾਂ ਦੇ ਨਾਲ ਇਨਸਾਫ਼ ਨਹੀਂ ਹੋ ਸਕਦਾ। 1984 ਦੀ ਕੋਈ ਗੱਲ ਨਹੀਂ ਕਰਦਾ ਪਿਆ, 1947 ਦੀ ਗੱਲ ਤਾਂ ਕੀਤੀ ਜਾ ਰਹੀ ਹੈ, ਪਰ 1984 ਦੇ ਵਿੱਚ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਉਸ ਸਮੇਂ ਵੀ ਕਿਸਾਨਾਂ ਦੀਆਂ ਮੰਗਾਂ ਜਿਹੜੀਆਂ ਉਹ ਚੁੱਕ ਕੇ ਰੱਖੀਆਂ ਸੀਗੀਆਂ। ਉਹਨੇ ਕਿਹਾ ਸੀਗਾ ਕਿ ਭਾਈ ਅਸੀਂ ਜ਼ਮੀਨਾਂ ਦੇ ਮੁੱਲ ਦੀ ਗੱਲ ਕਰਦੇ ਹਾਂ, ਅਸੀਂ ਜ਼ਮੀਨਾਂ ਦੀ ਗੱਲ ਕਰਦੇ ਹਾਂ, ਅਸੀਂ ਪੰਜਾਬ ਦੇ ਪਾਣੀ ਦੀ ਗੱਲ ਕਰਦੇ ਹਾਂ, ਪੰਜਾਬ ਦੀਆਂ ਫਸਲਾਂ ਜਿਹੜੀਆਂ ਉਹ ਪੰਜਾਬ ਦੇ ਲੋਕਾਂ ਦੇ ਉੱਪਰ ਉਹ ਤੈਅ ਕਰਨ।
ਸੋ ਇਹੀ ਗੱਲਾਂ ਜਿਹੜੀਆਂ ਉਹ ਅੱਜ ਵੀ ਕੀਤੀਆਂ ਜਾ ਰਹੀਆਂ। ਸੋ 30 ਸਾਲਾਂ ਬਾਅਦ ਕੁਛ ਨਹੀਂ ਵਰਤਿਆ, ਉੱਥੇ ਸਾਰਾ ਕੁਛ ਸੇਮ ਹੈ। ਸੋ ਹੁਣ ਪੰਜਾਬ ਦੇ ਲੋਕਾਂ ਨੇ ਜਿਹੜੀ ਇਹ ਗੱਲ ਕੀਤੀ ਹੈ, ਕਹਿੰਦੇ ਜੀ ਬਾਰਡਰ ਬਣੇ ਹੋਏ ਆ, ਇਹਨਾਂ ਬਾਰਡਰਾਂ ਨੂੰ ਹੁਣ ਪੱਕੇ ਬਣਾ ਦਿਓ, ਪੱਕੇ ਬਾਰਡਰ ਜਿਹੜੇ ਆ ਉਹ ਬਣਾ ਦਿਓ, ਤਾਂ ਕਿ ਤੁਸੀਂ ਆਪਦੀਆਂ ਜ਼ਮੀਨਾਂ ਆਪਦੇ ਮੁਲਕ ਦੇ ਵਿੱਚ ਆਪ ਆਪਣੇ ਫੈਸਲੇ ਕਰ ਸਕੋ, ਜਿਹੜੀਆਂ ਮਰਜ਼ੀ ਜਿੰਨਾ ਮਰਜ਼ੀ MSP ਬਣਾ ਲਿਓ। ਤੁਹਾਨੂੰ ਦਿੱਲੀ ਵਿੱਚ ਜਾ ਕੇ ਮਿੰਨਤਾਂ ਤਰ ਕਰਨ ਦੀ ਲੋੜ ਨਹੀਂ ਗੀ, ਹੁਣ ਦਿੱਲੀ ਦੇ ਅੱਗੇ ਮੰਗਣ ਦੀ ਲੋੜ ਨਹੀਂ, ਦਿੱਲੀ ਨੂੰ ਫਤਿਹ ਕਰਨ ਦੀ ਲੋੜ ਆ। ਇਹ ਹੁਣ ਪੰਜਾਬ ਦੇ ਲੋਕਾਂ ਦੀ ਜਿਹੜੀ ਮੰਗ ਹੈ ਇਸ ਵੇਲੇ ਦੁਨੀਆਂ ਦੇ ਸਾਹਮਣੇ ਆ। ਸੋ ਜਿੰਨੀਆਂ ਕੁ ਖਬਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ, ਤੱਥਾਂ ਦੇ ਆਧਾਰ ਦੇ ਉੱਪਰ ਕੀਤੀਆਂ, ਸਾਡੀਆਂ ਕੀਤੀਆਂ ਹੋਈਆਂ ਗੱਲਾਂ ਬਾਤਾਂ ਦੇ ਨਾਲ ਅਦਾਰਾ ਪੋਲੀਟਿਕਸ ਪੰਜਾਬ ਦਾ ਸਹਿਮਤ ਹੋਣਾ ਜਾਂ ਨਾ ਸਹਿਮਤ ਹੋਣਾ ਜ਼ਰੂਰੀ ਨਹੀਂ ਹੈਗਾ। ਸੋ ਮੈਨੂੰ ਦਿਓ ਜੀ ਇਜਾਜ਼ਤ, ਫਤਿਹ ਨੂੰ ਕਰਿਓ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।